जी प्रोग्राम शमादान दे विच तुहाडा मुड़ तों स्वागत है। तुसीं अपनियां कुछ कॉल्स जेकर चाहुंदे हो कर सकदे हो ते अज दा इह प्रोग्राम तुहाडे तक पहुंचाया जी सुखपाल सिंह बराड़ सुपर स्टार प्लंबिंग एंड हीटिंग वाले कैलगरी तों जी 4036901235 ते इत्थे तुसीं संपर्क कर सकदे हो सुखपाल सिंह बराड़ होरां दे नाल ते किसी प्रकार का प्लंबिंग का काम कराउणा है ता बेकरसफील्ड एरिए दे विच बिजली दे भारी बिल तो तुसी निजात पा सकदे हो। तुसी सोलर सिस्टम लवाओ अपने घरां दे उपर व्यापारक स्थानां दीआं छत्तां दे उपर। जतेंद्र सिंह तूर होरां दे नाल संपर्क करो 6617541722 6617541722 दे उत्ते तुसी संपर्क कर सकदे हो। तुहानूं वधिया ते वाजिब कीमत ते प्रॉपर्टी लैके दिंदे ने, तुहानूं वधिया प्रॉपर्टी भी दवा सकदे ने। सो यूके वाले सज्जन नोट कर लो जी, उत्थे इंटरनेट रेडियो दे उत्ते भी अपना रेडियो चलता है। तुसी इस रेडियो नू खरीद सकते हो उत्थो। रोबर्ट इंटरनेट रेडियो हैगा जी, रोबरेट इंटरनेट रेडियो, इहदे उत्ते तुहानू रेडियो पंजाब टुडे सुणनू मिलदा। वाईफाई कनैक्ट कर लो, तुसी ट्यून इन दे उत्ते रेडियो पंजाब टुडे नू जिहड़ा ओह जोड़ सकते हो रेडियो पंजाब टुडे नू। इस तरह सीरी ते भी तुसी रेडियो ते कर सकते हो। होर भी बड़े इंटरनेट के साधन ने कि जो तुसी कहोगे कि प्ले रेडियो पंजाब टुडे तां ये रेडियो तुहानू सुणनू मिलणगे। सो प्रोग्राम शमादान नू तुसी स्पोंसर कर सकते हो। इहदे लई मेरा फोन नंबर रहेगा 9780141741। आपां सैन फ्रांसिस्को तो गल करांगे डॉक्टर हरमिंदर सिंह गिल होरां दे नाल भी। इन द मीन टाइम पत्रकारां दे नाल गलबात शुरू करदे हां ते कुछ खबरां जिहड़ियां ने आपां उह वी तुहाडे नाल नाल दी नाल सांझियां करदे हां। ते खबर ताज़ा तरीन खबरां दे विच जिहड़ी झोने दे समर्थन मुल दे विच 53 रुपए नूं वाधे नूं लैके काफ़ी नाराज़गी जिहड़ी हैगी है वह आ रही है। ते जी रेडियो पंजाब टुडे दे प्रोग्राम शमादान च तुहाडा स्वागत है डॉक्टर साहब। सत श्रीकाल जी। हाँ जी सत श्रीकाल जी, धन्यवाली साहब ते सारे तुहाडे श्रोतियां नूं भी सत श्रीकाल जी। पहलां तां डॉक्टर साहब ये दसो कि आपां तुहाडे तों आले दुआले की जानकारी हासिल करिए, उस तों पहलां ये दसो कि होमोपैथी है जिहड़ी ओह करोना दे दौर दे विच इम्यून सिस्टम, जिवें अजकल मैं देख रहा सीगा इंडिया दे विच तां इम्यून सिस्टम स्ट्रोंग कर दे नाल ब्रैडां चल पईआं ने, ब्रैडां दे उत्ते की कहिंदे आ तुहाडे आह लाउण लग पए चारे मगज लाउण लग पए, हां जी अपना दलगी वाली कणक लाउण लग पए, होर कुछ लाउण लग पए वी इम्यून सिस्टम स्ट्रोंग करो। होमोपैथी दे विच किस तरह बचिया जा सकदा? हां जी होमोपैथी दे विच जिहड़ा अपना तुहाडे इंडिया तों ही आपां गल शुरू कर देंगे। एक जिहड़ा होम्योपैथिक दा डिपार्टमेंट है यूज दे अंडर आउंदा हैगा, जिहड़ा कि होम जिहड़ा मिनिस्ट्री ऑफ हेल्थ दे अंडर हैगा। उन्होंने इस मामले दे विच काफी रिसर्चेस कीतीआं हैगीआं जिहड़ियां कि वर्ल्ड दे विच काफी मतलब आपां कह सकदे आं वी पहले नंबर ते हैगीआं। उन्होंने जिहड़े क्वारंटाइन दे विच 19 क्वारंटाइन सेंटरां दे विच जिहड़े कोई 600-700 दे करीब बंदे सीगे उन्होंने उत्ते रिसर्च कीती जी जी कि उन्हनु उन्हनु होम्योपैथिक दीयां दवाईयां दित्तियां गईयां कुछ ग्रुप दे विच, कुछ नु आयुर्वेदिक दीयां दवाईयां दित्तियां गईयां जी। ते जिहड़े ग्रुप दे विच होम्योपैथिक वालियां नु रख्या सी, हैरानी दी गल इह है जाने वाले साहब कि ओह जिहड़े बंदे सी उन्हां दे विचों सिर्फ 3 केसिस नु जिहड़ा कोविड पाया गया, बाकी केसिस दे विच होम्योपैथिक प्रिवेंट करन दे विच मतलब भी कामयाब रही है होम्योपैथिक प्रणाली है जिहड़ी। पर जिहड़ियां इह रिसर्चेस हुंदियां हैगियां, मैं मतलब इत्थे डिस्क्लेमर ही एक किस्म दा जी, उन्ना चिर वैलिड नहीं मन्नियां जांदियां जिन्ना चिर उन्हां नूं आपां जिहड़े इंटरनेशनल मैगजीन हुंदे आ पीयर मैगजीन्स जां जिहड़े इंटरनेशनल कम्युनिटी है ओह वैलिड ना कर देण जां ओह जिन्ना चिर ओह आपदी स्टैंप नहीं लाउंदे उत्ते ओहदे उप्पर जी।
ਤੇ ਉਹ ਹਲੇ ਟਾਈਮ ਲੱਗੂਗਾ, ਪਰ ਇਹ ਜਿਹੜੇ ਰਿਜ਼ਲਟ ਜਿਸ ਤਰ੍ਹਾਂ ਤੁਹਾਡੇ ਕੁਐਸਚਨ ਦਾ ਜਵਾਬ ਹੈ ਵੀ ਉਹ ਵਧੀਆ ਰਿਜ਼ਲਟ ਮਿਲੇ ਹੈਗੇ ਆ, ਤੇ ਜਿੱਥੋਂ ਕਿ ਇਹ ਕਿਹਾ ਜਾ ਸਕਦਾ ਵੀ ਹੋਮਿਓਪੈਥੀ ਜਿਹੜਾ ਤੁਹਾਡੀ ਇਮਿਊਨਿਟੀ ਵਧਾਉਣ ਦੇ ਵਿੱਚ ਵਧੀਆ ਕਾਮਯਾਬ ਹੈ। ਉਹ ਦਵਾਈਆਂ ਉਹਨਾਂ ਨੇ ਆਰਸੈਨਿਕ ਐਲਬਮ, ਜੈਲਸੀਨੀਅਮ ਤੇ ਇੱਕ ਦੋ ਹੋਰ ਦਵਾਈਆਂ ਸੀਗੀਆਂ ਜਿਹੜੀਆਂ ਕੈਂਫਰ ਜਿਸ ਤਰ੍ਹਾਂ ਹੈਗਾ ਉਹ ਵਰਤ ਕੇ ਤੇ ਉਹਨਾਂ ਮਰੀਜ਼ਾਂ ਨੂੰ ਉਹਨਾਂ ਨੇ ਕੀਤਾ। ਇਸ ਤਰ੍ਹਾਂ ਦੀਆਂ ਹੀ ਰਿਸਰਚ ਇੱਥੇ ਜਿਹੜੇ ਜਿਵੇਂ ਮੇਰੇ ਕਲੀਨਿਕ ਦੇ ਵਿੱਚ ਹੈ ਜਾਂ ਹੋਰ ਜਿਹੜੇ ਵਰਡ ਦੇ ਵਿੱਚ ਜਿੱਥੇ ਵੀ ਕੋਈ ਹੋਮਿਓਪੈਥਿਕ ਵਾਲੇ ਬੈਠੇ ਆ, ਅਸੀਂ ਉਹਨਾਂ ਦੀ ਰਿਕਮੈਂਡੇਸ਼ਨ ਦੇ ਮਤਲਬ ਇਹੀ ਜਿਹੜਾ ਫਾਰਮੂਲਾ ਅਸੀਂ ਉਹ ਅਪਣਾ ਰਹੇ ਹਾਂ। ਤੇ ਮਤਲਬ ਉਸ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਹਲੇ ਇਹਨੂੰ ਮਤਲਬ ਕੋਈ ਇਹਨੂੰ ਇਸ ਬਹੁਤੀ ਵੱਡੀ ਪ੍ਰਾਪਤੀ ਨਾ ਸਮਝਿਆ ਜਾਵੇ ਜਿੰਨਾ ਚਿਰ ਇਹ ਮਤਲਬ ਇਹਦੇ ਉਹ ਸਟੈਂਪ ਨਹੀਂ ਲੱਗ ਜਾਂਦੀ ਪੀਅਰ ਮੈਗਜ਼ੀਨ ਦੀ ਜਾਂ ਜਿਹੜੇ ਹੋਰ ਰਿਸਰਚ ਹੈਗੇ ਆ। ਪਰ ਪੁਰਾਣੀਆਂ ਜਿਹੜੀਆਂ ਇਤਿਹਾਸ ਵੀ ਦੱਸਦਾ ਹੈਗਾ ਜਦੋਂ ਕਿਊਬਾ ਦੇ ਵਿੱਚ ਇਸ ਤਰ੍ਹਾਂ ਦੀ ਮਹਾਮਾਰੀ ਪਈ ਸੀ ਜਿਹਦੇ ਚ ਪਲੇਗ ਦੇ ਨਾਲ ਸਿਮਿਲਰ ਸੀ, ਉੱਥੇ ਹੋਮਿਓਪੈਥਿਕ ਦੀਆਂ ਦਵਾਈਆਂ ਵਧੀਆ ਕਾਮਯਾਬ ਰਹੀਆਂ ਉਹਨੂੰ ਪ੍ਰਿਵੈਂਟ ਕਰਨ ਦੇ ਵਿੱਚ। ਤੇ ਜਦੋਂ ਹਨੀਮੈਨ ਦਾ ਟਾਈਮ ਸੀਗਾ ਜਿਹੜਾ ਹੋਮਿਓਪੈਥੀ ਦਾ ਬਾਨੀ ਦੱਸਿਆ ਜਾਂਦਾ ਉਹਦੇ ਟਾਈਮ ਦੇ ਵਿੱਚ ਰਸ਼ੀਆ ਦੇ ਵਿੱਚ ਵੀ ਉਹਨੇ ਆਪਣੀਆਂ ਕੀਤੀਆਂ। ਜਿੱਥੋਂ ਤੱਕ ਪ੍ਰਿਵੈਂਸ਼ਨ ਦਾ ਸਵਾਲ ਹੈਗਾ ਹੋਮਿਓਪੈਥਿਕ ਮਤਲਬ ਵਧੀਆ ਕੰਮ ਕਰਦੀ ਹੈ। ਪ੍ਰਿਵੈਂਸ਼ਨ ਜਦੋਂ ਦੀ ਗੱਲ ਆਉਂਦੀ ਹੈ ਉੱਥੇ ਜੇ ਤੁਹਾਡਾ ਇਮਿਊਨ ਸਿਸਟਮ ਸਟਰੋਂਗ ਹੋਊਗਾ ਤਾਂ ਹੀ। ਹੁਣ ਇਹ ਕੋਵਿਡ-19 ਬਾਰੇ ਵੀ ਇਹੀ ਕਿਹਾ ਜਾ ਰਿਹਾ ਵੀ ਜਿਹੜਾ ਫਿਟਰ ਦਾ ਸਰਵਾਈਵਲ, ਕਹਿੰਦੇ ਵੀ ਜਿਹੜੇ ਸਟਰੋਂਗ ਲੋਕੀ ਹੋਣਗੇ ਹਲੇ ਦਾ ਅੱਜ ਤੱਕ ਵੀ ਅੱਜ ਤੱਕ ਕੋਈ ਇਹਦਾ ਵੈਕਸੀਨ ਨੀ ਹਲੇ ਆਪਾਂ ਨੂੰ ਤੋੜ ਲੱਭਿਆ ਜਾਂ ਕੋਈ ਇਹਦਾ ਇਲਾਜ ਵੀ ਪੂਰੀ ਤਰ੍ਹਾਂ ਨਹੀਂ ਲੱਭਿਆ ਵੀ ਜਿਹੜੇ ਸਟਰੋਂਗ ਆਦਮੀ ਹੈ ਉਹ ਬਚਣਗੇ ਤੇ ਜਿਹੜੇ ਮਾੜੇ ਹੈਗੇ ਆ ਜਾਂ ਜਿਹੜੇ ਕੰਪਰੋਮਾਈਜ਼ਡ ਹੈਗੇ ਆ ਜਾਂ ਇਮਿਊਨ ਕੰਪਰੋਮਾਈਜ਼ਡ ਹੈਗੇ ਜਿਨ੍ਹਾਂ ਦਾ ਇਮਿਊਨ ਸਿਸਟਮ ਘੱਟ ਹੈ ਉਹਨਾਂ ਵਾਸਤੇ ਇਹ ਖਤਰਨਾਕ ਸਿੱਧ ਹੋ ਸਕਦੀ ਹੈ ਜੀ। ਤੇ ਡਾਕਟਰ ਸਾਹਿਬ ਜੇਕਰ ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨੀ ਹੋਵੇ ਤਾਂ ਤੁਸੀਂ ਕਿੱਥੇ ਮਿਲ ਸਕਦੇ ਹੋ, ਤੁਹਾਡਾ ਫੋਨ ਨੰਬਰ ਵਗੈਰਾ? ਮੇਰੇ ਦੋ ਆਫਿਸ ਹੈ ਜੀ, ਇੱਕ ਮੇਰਾ ਸਨੀਵੇਲ ਕੈਲੀਫੋਰਨੀਆ ਦੇ ਵਿੱਚ ਹੀ ਆ ਜਿਹੜਾ ਸੈਨ ਹੋਜ਼ੇ ਦੇ ਨੇੜੇ ਆ, ਤੇ ਦੂਸਰਾ ਆਫਿਸ ਮੇਰਾ ਫ੍ਰੀਮੌਂਟ ਦੇ ਵਿੱਚ ਹੈ ਜੀ। ਦੋਨਾਂ ਆਫਿਸਿਸ ਦੇ ਵਿੱਚ ਮੈਂ ਆਪਣੇ ਦਿਨ ਵੰਡੇ ਹੋਏ ਆ, ਬੁੱਧਵਾਰ ਤੇ ਸ਼ਨੀਵਾਰ ਮੈਂ ਸਨੀਵੇਲ ਆਫਿਸ ਹੁੰਦਾ, ਬਾਕੀ ਦਿਨ ਮੈਂ ਐਤਵਾਰ ਨੂੰ ਛੱਡ ਕੇ ਬਾਕੀ ਦਿਨ ਹੁੰਦਾ। ਬਾਕੀ ਅੱਜ ਕੱਲ੍ਹ ਤਾਂ ਜੀ ਵੀਡੀਓ ਕਾਨਫਰੰਸ ਵੀ ਹੈਗੀਆਂ ਅਵੇਲੇਬਲ ਹੈਗੀਆਂ, ਜਿਵੇਂ ਜਿਸ ਤਰ੍ਹਾਂ ਮੇਰੇ ਲੌਂਗ ਡਿਸਟੈਂਸ ਕਲਾਇੰਟ ਹੈਗੇ ਆ ਅਮਰੀਕਾ ਜਾਂ ਕੈਨੇਡਾ ਦੇ ਕਿਸੇ ਹੋਰ ਦੁਨੀਆਂ ਦੇ ਕਿਸੇ ਹਿੱਸੇ 'ਚ ਵੀ ਬੈਠੇ ਆ, ਅਸੀਂ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਨੂੰ ਮਿਲ ਸਕਦਾ ਮੈਂ ਤੇ ਉਹਨਾਂ ਨੂੰ ਦਵਾਈ ਮੇਲ ਕਰ ਦਿੱਤੀ ਜਾਂਦੀ ਹੈ ਜੀ ਜੀ। ਤੇ ਬਾਕੀ ਤੁਹਾਡੇ ਇੱਥੇ ਜਿਹੜਾ ਬੜਾ ਰੌਲਾ ਰੱਪਾ ਪਿਆ ਹੋਇਆ ਇੱਥੇ ਸਥਿਤੀ ਕੀ ਹੈ, ਕਾਨੂੰਨ ਵਿਵਸਥਾ ਦੀ ਸਥਿਤੀ ਕੀ ਹੈ, ਲੋਕਾਂ ਦੇ ਵਿੱਚ ਡਰ ਭੈ ਕਿਸ ਤਰ੍ਹਾਂ ਦਾ ਵੀ ਅਮਰੀਕਾ ਵਰਗੇ ਦੇਸ਼ ਦੇ ਵਿੱਚ ਵੀ ਜੀ? ਹਾਂਜੀ, ਜਿੱਥੋਂ ਤੱਕ ਕੋਵਿਡ-19 ਦਾ ਸਵਾਲ ਹੈ ਉਹਦੇ ਵਿੱਚ ਹੁਣ ਕਾਫੀ ਸਟੇਟਾਂ ਨੇ ਹੌਲੀ ਹੌਲੀ ਖੁੱਲਾਂ ਦੇ ਦਿੱਤੀਆਂ, ਰਿਸਟ੍ਰਿਕਸ਼ਨ ਈਜ਼ ਕੀਤੀਆਂ। ਕੈਲੀਫੋਰਨੀਆ ਦੇ ਵਿੱਚ ਵੀ ਅੱਜ ਪਹਿਲਾ ਦਿਨ ਹੋਊਗਾ ਜਦੋਂ ਆਊਟਡੋਰ ਡਾਇਨਿੰਗ ਵਾਸਤੇ ਰੈਸਟੋਰੈਂਟਸ ਖੁੱਲ ਜਾਣਗੇ ਜੀ। ਲਾਸ ਵੇਗਸ ਦੇ ਕੈਸੀਨੋ ਵੀ ਅੱਜ ਖੁੱਲ ਰਹੇ ਆ ਜੀ, ਤੇ ਨਿਊਯਾਰਕ ਨੂੰ ਹਲੇ ਖੁੱਲਣ ਨੂੰ ਸਾਨੂੰ 1-2 ਵੀਕ ਵੇਟ ਕਰਨੀ ਪਊਗੀ। ਇਹਨਾਂ ਨੇ ਮਤਲਬ ਸਟੇਜਿਸ ਰੱਖੀਆਂ ਸੀਗੀਆਂ ਵੀ ਕਈ ਸਟੇਜਿਸ ਦੇ ਵਿੱਚ ਪਹਿਲੀ, ਦੂਜੀ, ਤੀਜੀ ਸਟੇਜ ਹੈ। ਨਿਊਯਾਰਕ ਦੇ ਵਿੱਚ ਪਹਿਲੀ ਸਟੇਜ ਹੀ ਹਲੇ 1 ਹਫ਼ਤੇ ਨੂੰ ਆਉਣੀ ਹੈ, ਬਾਕੀ ਮੋਸਟਲੀ ਅਮਰੀਕਾ ਖੁੱਲਾ ਸੀਗਾ। ਪਰ ਜਦੋਂ ਫਿਰ ਆਹ ਜਿਹੜਾ ਪਿੱਛੇ ਜੇ 1-10 ਦਿਨ ਪਹਿਲਾਂ ਜਿਹੜਾ ਇੱਕ ਕਾਲੇ ਮੂਲ ਦੇ ਬੰਦੇ ਨੂੰ ਇੱਕ ਸਫੈਦ ਪੁਲਿਸ ਵਾਲੇ ਨੇ ਢੌਣ ਤੇ ਗੋਡਾ ਰੱਖ ਕੇ ਉਹਨੂੰ ਮਾਰ ਦਿੱਤਾ ਸੀ, ਉਦੋਂ ਬਾਅਦ ਕਾਫੀ ਮਤਲਬ ਮੁਜ਼ਾਹਰੇ ਵਗੈਰਾ ਹੋਣ ਕਰਕੇ ਅਨਰੈਸਟ ਸੀ, ਅਦਰਵਾਈਜ਼ ਸਭ ਕੁਛ ਨੋਰਮਲ ਜਿਹਾ ਆ ਰਿਹਾ ਸੀਗਾ। ਉਹਦੇ ਕਰਕੇ ਕਾਫੀ ਮਤਲਬ ਫਿਰ ਕਰਫਿਊ ਵਗੈਰਾ ਲਾਉਣਾ ਪਿਆ, ਲੁੱਟਾਂ ਖੋਹੀਆਂ ਹੋਈਆਂ, ਲੋਕਾਂ ਦੇ ਸਟੋਰ ਸਟੂਰ ਲੁੱਟੇ ਗਏ, ਆਪਣੇ ਲੋਕਾਂ ਦੇ ਵੀ ਕਾਫੀ ਮਤਲਬ ਸਟੋਰ ਸਟੂਰ ਉਹਨਾਂ ਦੇ ਬ੍ਰੇਕ ਇਨ ਹੋਣ ਦੀਆਂ ਖ਼ਬਰਾਂ ਹੈਗੀਆਂ। ਤੇ ਪਰ ਹੁਣ ਕੱਲ ਤੋਂ ਉਹਨਾਂ ਨੇ ਕਈ ਸਟੇਟਾਂ ਕਈ ਸਿਟੀਜ਼ ਨੇ ਕਰਫਿਊ 7 ਦਿਨਾਂ ਵਾਸਤੇ ਲਾਇਆ ਸੀ, ਪਰ ਉਹ ਪਹਿਲਾਂ ਹੀ ਹਟਾ ਲਿਆ ਗਿਆ ਜੀ। ਤੇ ਇਨ ਦਾ ਮੀਨ ਟਾਈਮ ਤੁਸੀਂ ਦੇਖਿਆ ਹੋਣਾ ਜਾਂ ਸੁਣਿਆ ਵੀ ਹੋਣੀਆਂ, ਖ਼ਬਰਾਂ ਸੁਣੀਆਂ ਹੋਣੀਆਂ, ਤੇ ਵਾਸ਼ਿੰਗਟਨ ਦੇ ਵਿੱਚ ਜਿੱਥੇ ਪ੍ਰੈਜ਼ੀਡੈਂਟ ਦੀ ਰਿਹਾਇਸ਼ ਹੈਗੀ ਆ ਵਾਸ਼ਿੰਗਟਨ DC ਦੇ ਵਿੱਚ, ਉੱਥੇ ਕਾਫੀ ਉਹਦੇ ਬਾਹਰ ਮੁਜ਼ਾਹਰੇ ਹੋਏ। ਤੇ ਅੱਜ ਦੀ ਤਰੀਕ ਦੇ ਵਿੱਚ ਉੱਥੇ ਜਿਹੜੀ ਬਾਹਰਲੀ ਫੈਂਸ ਹੈ ਪਹਿਲਾਂ ਤਾਂ ਤੁਸੀਂ ਦੇਖਿਆ ਹੋਣਾ ਬਹੁਤ ਛੋਟੀ ਸੀ, ਉਹ ਕੁਛ ਦਿਨਾਂ ਵਾਸਤੇ ਉਹ ਬੈਰੀਕੇਡ ਲਾ ਕੇ ਉੱਚੀ ਕਰ ਦਿੱਤੀ ਗਈ ਹੈ ਜੀ। ਤੇ ਹੁਣ ਲੋਕਾਂ ਦਾ ਆਉਣਾ ਜਾਣਾ ਵੀ ਉੱਥੇ ਰੋਕ ਦਿੱਤਾ ਗਿਆ ਹੁਣ। ਹਾਂ ਨਹੀਂ, ਉਹ ਆਉਣਾ ਜਾਣਾ ਨਹੀਂ ਇੱਥੇ ਰੋਕਦੇ ਜੀ ਉਹ, ਪਰ ਉਹ ਆਪਦਾ ਮਤਲਬ ਕਰ ਦਿੰਦੇ ਹੈਗੇ ਆ ਉਹਨਾਂ ਨੂੰ ਵੀ ਉੱਧਰ ਨੂੰ ਨਾ ਲੋਕੀ ਰੁੱਖ ਕਰਨ, ਤੇ ਉਹ ਆਵਾਜਾਈ ਚੱਲਦੀ ਰਹਿੰਦੀ ਹੈ।
ਜੀ ਜੀ ਤੇ ਤੁਹਾਡੇ ਇੱਥੇ ਬੇ ਏਰੀਏ ਦੇ ਵਿੱਚ ਸਥਿਤੀ ਕੀ ਹੈ ਜੀ? ਬੇ ਏਰੀਏ ਦੇ ਵਿੱਚ ਜਿਹੜਾ ਕਿ ਹੁਣ ਸਪੈਸ਼ਲ ਕੀਤਾ ਜੀ ਜਿਵੇਂ ਈਜ਼ ਖੁੱਲਣਗੀਆਂ ਉਹਦੇ ਨਾਲ ਨੰਬਰ ਵਧਣ ਦੀ ਆਸ ਹੈਗੀ ਆ ਕਿਉਂਕਿ ਲੋਕੀ ਥੋੜੇ ਜਿਹੇ ਰਿਲੈਕਸ ਹੋਏ ਆ ਪਰ ਇਹ ਐਕਸਪੈਕਟਡ ਹੀ ਸੀਗਾ ਵਿਦ ਇਨ ਜਿਹੜਾ ਮਤਲਬ ਜਿੰਨੀ ਕੁ ਆਪਾਂ ਨੂੰ ਪਬਲਿਕ ਹੈਲਥ ਅਫੀਸ਼ੀਅਲ ਨੂੰ ਜਿੰਨੀ ਕੁ ਆਸ ਸੀਗੀ ਉਹ ਨੰਬਰ ਇਨਕਰੀਜ਼ ਆਫ ਨੰਬਰ ਉਹਦੇ ਇਨ ਲਾਈਨ ਹੀ ਹੈਗਾ ਕੋਈ ਜ਼ਿਆਦਾ ਸਥਿਤੀ ਖਰਾਬ ਹੋ ਰਹੀ ਸਿਰਫ ਐਲ ਏ ਦੇ ਵਿੱਚ ਹਲੇ ਕਾਫੀ ਜ਼ਿਆਦਾ ਕੇਸਿਸ ਆ ਰਹੇ ਹੈਗੇ ਆ ਸਾਡੇ ਬਾਕੀ ਕਾਉਂਟੀਜ਼ ਹੈ ਯੂਬਾ ਸਿਟੀ ਹੈ ਜਾਂ ਇੱਧਰਲਾ ਏਰੀਆ ਨਾਰਦਰਨ ਕੈਲੀਫੋਰਨੀਆ ਦਾ ਜੀ ਜੀ ਉਹਦੇ ਵਿੱਚ ਕਾਫੀ ਮਤਲਬ ਸਥਿਤੀ ਵਿਦ ਇਨ ਕੰਟਰੋਲ ਹੀ ਹੈਗੀ ਆ ਜੀ ਮਿਹਰਬਾਨੀ ਜੀ ਡਾਕਟਰ ਸੁਰਿੰਦਰ ਗਿੱਲ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਮਿਹਰਬਾਨੀ ਦਾਨੀਵਾਲੀਆ ਸਾਹਿਬ ਤੁਹਾਨੂੰ ਮੇਰਾ ਲੈਣ ਵਾਸਤੇ ਫੋਨ ਮਿਹਰਬਾਨੀ ਤੇ ਹੁਣ ਆਪਾਂ ਜਲੰਧਰ ਚੱਲਦੇ ਆ ਜੀ ਜਲੰਧਰ ਤੋਂ ਸਾਡੇ ਨਾਲ ਰਜੀਵ ਭਾਸਕਰ ਜੀ ਇਸ ਵਕਤ ਜੁੜ ਗਏ ਨੇ ਭਾਸਕਰ ਸਾਹਿਬ ਸਤਿ ਸ੍ਰੀ ਅਕਾਲ ਭਾਸਕਰ ਸਾਹਿਬ ਜਿਵੇਂ ਆਪਾਂ ਕਹੀਏ ਕਿ ਪੰਜਾਬ ਦੇ ਵਿੱਚ ਕੋਵਿਡ ਦੇ ਲੋਕਡਾਊਨ ਤੋਂ ਬਾਅਦ ਰਾਜਨੀਤੀ ਹੈ ਜਿਹੜੀ ਉਹ ਪੂਰੀ ਗਰਮਾ ਗਈ ਹੈ ਪ੍ਰਸ਼ਾਂਤ ਕਿਸ਼ੋਰ ਦਾ ਮਸਲਾ ਆ ਗਿਆ ਕੈਪਟਨ ਸਾਹਿਬ ਕਹਿੰਦੇ ਕਿ ਅਭੀ ਤੋਂ ਹਮ ਜਵਾਂ ਹੈ ਚੋਣ ਲੜਾਂਗੇ ਅਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਵੀ ਵੇਖਿਆ ਜਾਵੇ ਤਾਂ ਪੂਰੇ ਐਕਟਿਵ ਨੇ ਹਰ ਦੂਜੇ ਦਿਨ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਦੇ ਨੇ ਭਾਵੇਂ ਅੱਜ ਮਿਨੀਮਮ ਸਪੋਰਟ ਪ੍ਰਾਈਸ ਨੂੰ ਲੈ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਅਕਾਲੀ ਦਲ ਨੇ ਆਪਦਾ ਸਟੈਂਡ ਸਪਸ਼ਟ ਕੀਤਾ ਜੀ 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 ਬਿਲਕੁਲ ਬਿਲਕੁਲ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਕੈਪਟਨ ਸਾਹਿਬ ਕਹਿੰਦੇ ਨੇ ਅਭੀ ਤੋਂ ਮੈਂ ਜਵਾਨ ਹੂੰ ਤੁਹਾਨੂੰ ਯਾਦ ਹੋਏਗਾ 2017 ਦੀ ਇਲੈਕਸ਼ਨ ਤੋਂ ਪਹਿਲੇ ਕੈਪਟਨ ਸਾਹਿਬ ਨੇ ਆਪਣੇ ਕੈਂਪੇਨ ਦੇ ਦੌਰਾਨ ਬਾਰ ਬਾਰ ਇਹ ਗੱਲ ਕਹੀ ਸੀਗੀ ਕਿ ਮੇਰਾ ਲਾਸਟ ਇਲੈਕਸ਼ਨ ਹੈਗਾ ਤੇ ਇੱਕ ਵਾਰ ਮੈਨੂੰ ਸੀ ਐਮ ਬਣਾ ਦਿਓ ਇੱਥੇ ਤੱਕ ਕਿ ਬਠਿੰਡੇ ਦੇ ਵਿੱਚ ਗੁਟਕਾ ਸਾਹਿਬ ਨੂੰ ਹੱਥ 'ਚ ਰੱਖ ਕੇ ਤੋਂ ਤੱਕ ਚੱਕੀ ਸੀਗੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ੇ ਨੂੰ ਪੰਜਾਬ ਵਿੱਚੋਂ ਖਤਮ ਕਰ ਦਾਂਗੇ ਜੀ ਉਸ ਗੱਲਾਂ ਤੇ ਯਕੀਨ ਕਰਕੇ ਉਹਨਾਂ ਨੂੰ ਲੋਕਾਂ ਨੇ ਚਾਂਸ ਦਿੱਤਾ 77 ਸੀਟਾਂ ਜਿਤਾਈਆਂ ਔਰ ਉਸ ਤੋਂ ਬਾਅਦ ਵੀ ਜਿੰਨੇ ਵੀ ਇਲੈਕਸ਼ਨ ਹੋਏ ਭਾਵੇਂ ਉਹ ਕਾਰਪੋਰੇਸ਼ਨ ਦੇ ਹੋਣ ਪੰਚਾਇਤਾਂ ਦੇ ਹੋਣ ਉਹਦੇ ਵਿੱਚ ਕਾਂਗਰਸ ਜਿੱਤੀ ਪਰ ਜਿੱਤਣ ਤੋਂ ਕੁਛ ਮਹੀਨੇ ਬਾਅਦ ਹੀ ਕੈਪਟਨ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਪਹਿਲੇ ਵੀ ਕਹੀ ਸੀਗੀ ਕਿ ਜੇ ਪੰਜਾਬ ਦੀ ਸਮੱਸਿਆਵਾਂ ਦਾ ਹੱਲ ਨਹੀਂ ਹੋਇਆ ਔਰ ਲੋਕਾਂ ਨੂੰ ਜਾਂ ਮੈਨੂੰ ਇਹ ਲੱਗਿਆ ਕਿ ਮੇਰੀ ਲੋੜ ਪੰਜਾਬ ਨੂੰ ਹਜੇ ਵੀ ਹੈ ਤੇ ਮੈਂ ਫਿਰ 2022 ਦੇ ਇਲੈਕਸ਼ਨ ਵੀ ਲੜੂੰਗਾ ਅੱਜ ਜਦ ਗੱਲਾਂ ਇਹ ਚੱਲਦੀ ਹੈ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਨੂੰ ਬਹੁਤ ਵੱਡਾ ਝਟਕਾ ਦੇ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਸਕਦੇ ਹੈ ਉਹ ਵੀ ਤਦ ਜਦ ਪੋਲੀਟੀਕਲ ਵੈਕਿਊਮ ਇੰਨਾ ਜ਼ਬਰਦਸਤ ਹੈਗਾ ਅਕਾਲੀ ਦਲ ਨੂੰ ਲੋਕੀ ਹਜੇ ਤੱਕ ਉਹ ਪਿਆਰ ਉਹ ਮੁਹੱਬਤ ਦੇਣ ਤੋਂ ਇਨਕਾਰ ਕਰਦੇ ਨੇ ਕਾਂਗਰਸ ਤੋਂ ਲੋਕਾਂ ਦਾ ਮਨ ਅੱਕ ਚੁੱਕਿਆ ਔਰ ਏਦਾਂ ਦੇ ਹਾਲਾਤ ਜੇ ਨਵਜੋਤ ਸਿੰਘ ਸਿੱਧੂ ਵਾਕਈ ਆਮ ਆਦਮੀ ਪਾਰਟੀ ਚਲੇ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਦੇ ਪ੍ਰੋਸਪੈਕਟਸ ਵੀ ਬੜੇ ਵੱਧ ਜਾਂਦੇ ਨੇ ਏਦਾਂ ਦੇ ਹਾਲਾਤ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਜਦ ਕੈਪਟਨ ਸਾਹਿਬ ਨੂੰ ਪੁੱਛਿਆ ਗਿਆ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਫਿਰ ਆਮ ਆਦਮੀ ਪਾਰਟੀ ਜਾ ਰਹੇ ਨੇ ਤੇ ਉਹ ਕਹਿੰਦੇ ਜੀ ਆਇਆ ਤੇ ਮੈਂ ਅਖਬਾਰਾਂ ਪੜ੍ਹ ਕੇ ਪਤਾ ਲੱਗਦਾ ਨਵਜੋਤ ਸਿੰਘ ਸਿੱਧੂ ਹੋਣਾ ਹੁਣ ਤੱਕ ਤੇ ਕਾਂਗਰਸੀ ਹੈਗੇ ਨੇ ਔਰ ਬੜੇ ਵਧੀਆ ਕਾਂਗਰਸੀ ਹੈਗੇ ਨੇ ਭਾਵੇਂ ਮੈਂ ਉਹਨਾਂ ਨੂੰ ਖੁੱਡੇ ਲਾਈਨ ਲਾਇਆ ਇਹ ਗੱਲ ਉਹਨਾਂ ਨੇ ਕਹੀ ਤਾਂ ਨਹੀਂ ਪਰ ਉਹਨਾਂ ਦੀ ਗੱਲਾਂ ਦਾ ਭਾਵ ਇਹ ਸੀਗਾ ਭਾਵੇਂ ਮੈਂ ਖੁੱਡੇ ਲਾਈਨ ਲਾਇਆ ਹੋਇਆ ਸਾਲ ਤੋਂ ਪਰ ਨਵਜੋਤ ਸਿੰਘ ਸਿੱਧੂ ਉਹਨਾਂ ਹਜੇ ਤੱਕ ਕਾਂਗਰਸ ਦੇ ਵਿੱਚ ਕਾਇਮ ਨੇ ਪਰ ਹਾਲਾਤ ਐਵੇਂ ਕਿ ਆਉਣ ਵਾਲੇ ਟਾਈਮ ਵਿੱਚ ਸ਼ਾਇਦ ਕੁਛ ਰਾਜਨੀਤਿਕ ਚੇਂਜਸ ਆਣਗੇ ਔਰ ਕੈਪਟਨ ਸਾਹਿਬ ਦਾ ਅੱਜ ਦਾ ਕਹਿਣਾ ਭਾਵੇਂ ਇਸ ਗੱਲ ਦੇ ਵਿੱਚ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ 2022 ਦੇ ਵਿੱਚ ਕਿਹਦੀ ਅਗਵਾਈ ਦੇ ਵਿੱਚ ਇਲੈਕਸ਼ਨ ਹੋਣਗੇ ਉਹ ਤੇ ਕਾਂਗਰਸ ਹਾਈ ਕਮਾਂਡ ਡਿਸਾਈਡ ਕਰੇਗੀ ਬਿਲਕੁਲ ਪਰ ਅਖਬਾਰਾਂ ਕਹੀਏ ਮੀਡੀਆ ਕਹੀਏ ਉਹਦੇ ਵਿੱਚ ਇਹ ਗੱਲ ਬਾਰ ਬਾਰ ਆ ਚੁੱਕੀ ਹੈ ਕਿ ਬੜੀ ਛੇਤੀ ਕਾਂਗਰਸ ਵੀ ਨਵਜੋਤ ਸਿੰਘ ਸਿੱਧੂ ਨੂੰ ਕੋਈ ਵੱਡਾ ਅਹੁਦਾ ਦੇ ਸਕਦੀ ਹੈ ਇੱਥੇ ਤੱਕ ਕਿ ਅਫਵਾਹਾਂ ਦੀ ਹੱਦ ਤੇ ਉੱਥੇ ਤੱਕ ਵੀ ਚਲੀ ਗਈ ਸੀ ਕਿ ਸ਼ਾਇਦ ਉਹਨਾਂ ਨੂੰ ਸੀਐਮ ਵੀ ਬਣਾਇਆ ਜਾ ਸਕਦਾ ਹੈ ਉਹ ਤਾਂ ਦੇਖੋ ਹਾਂ ਬਿਲਕੁਲ ਲੱਗ ਜਾਂਦੇ ਨੇ ਕਈ ਜੀ ਜੀ ਔਰ ਇੱਥੇ ਤੱਕ ਹੁਣ ਵੀ ਇਹ ਗੱਲ ਚੱਲਦੀ ਪਈ ਹੈ ਕਿ 2022 ਦੀ ਅਗਵਾਈ ਸ਼ਾਇਦ ਨਵਜੋਤ ਸਿੰਘ ਸਿੱਧੂ ਉਹਨਾਂ ਕਰਨਗੇ ਕਾਂਗਰਸ ਦੀ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੀ ਅਟਕਲਾਂ ਜਿਹੜੀ ਤੇਜ਼ ਹੋਈ ਹੈ ਏਦਾਂ ਦੇ ਵਿੱਚ ਪ੍ਰਸ਼ਾਂਤ ਕਿਸ਼ੋਰ ਦੇ ਬਾਰੇ ਚ ਕਿਹਾ ਕਿ ਉਹ ਮੇਰਾ ਬੜਾ ਵਧੀਆ ਦੋਸਤ ਹੈ ਉਹਨੇ ਮੈਨੂੰ ਸਾਫ਼ ਕਿਹਾ ਕਿ ਮੇਰੇ ਨਾਲ ਜਾਂ ਸਿੱਧੂ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਜਦ ਪੱਤਰਕਾਰਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪੁੱਛਿਆ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਵਾਕਈ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ ਤੇ ਉਹਨਾਂ ਨੇ ਕਿਹਾ ਸਿੱਧੂ ਉਹਨਾਂ ਦਾ ਸਵਾਗਤ ਹੈ ਜਿੱਥੇ ਤੱਕ ਇਹਨਾਂ ਗੱਲਾਂ ਦੀ ਗੱਲ ਹੋ ਰਹੀ ਹੈ ਕਿ ਵੀ ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਉਹਨਾਂ ਦੇ ਨਾਲ ਮੁਲਾਕਾਤ ਹੋਈ ਇਸ ਬਾਰੇ ਚ ਨਾ ਉਹਨਾਂ ਨੇ ਹਾਂ ਕਿਹਾ ਨਾ ਨਾ ਕਿਹਾ ਪਰ ਉਹਨਾਂ ਨੇ ਫਿਲਹਾਲ ਇਹ ਗੱਲ ਕਹਿ ਕੇ ਟਾਲ ਦਿੱਤੀ ਕਿ ਫਿਲਹਾਲ ਅਸੀਂ ਕੋਰੋਨਾ ਤੋਂ ਲੜਾਈ ਲੜ ਰਹੇ ਹਾਂ
उस तो बाद राजनीतिक गलों का जवाब मैं बाद चो दूंगा। पर हालात पोलिटिकल पंजाब के बनते जा रहे ने, जिदा चोणा का माहौल तो डेढ़ साल दूर हैगा है। बिल्कुल जी। पर जी अफवाह उड़ रही है और कैप्टन साहब का है बार बार खास करके अज कहना कि अभी तो मैं जवान हूं और 2022 की 2026 की इलेक्शन लड़न वास्ते भी उन्होंने कोई इनकार नहीं किया। हर बंदा चाहता है कि भाई महाराजा साहब है और महाराजा साहब राज करन दी एक इच्छा हमेशा रहती है। जिदा पहले उन्होंने रजवाड़े होंगे थे वो भी अगर ना खत्म होंगे तो अज वो महाराजा साहब बाकी होंगे। पर फिलहाल राजनीतिक सरगर्मिया के करोना के कहर लोकी पिछे छड़ते हुए अज गल चल रही है कि 2022 के इलेक्शन कौन लड़ेगा। यह पहली बार हो रहा किसी सूबे के बीच कि 2022 के इलेक्शन किसी अगवाई के होगा। वो डेढ़ साल पहले ही मुख्यमंत्री सूबे के यह क्लेम कर रहे हैं कि मैं इलेक्शन लड़ूंगा। इलेक्शन लड़ूंगा मतलब कांग्रेस की अगवाई करूंगा। पर कांग्रेस हाई कमांड इस मुद्दे से की फैसला लेंदी है ध्यान टाइम। बिल्कुल बड़ा हैरानी वाली गल जी आ रही है कि देखो कैप्टन अमरिंदर सिंह भी हुण कि ना कि थोड़ा जा ये गल भी अज जिमें अज उन्होंने कि केंद्र ने सानू कोविड क्राइसिस दे विच बुरी तरह नाल फेल करके रख दिता है। बिल्कुल बिल्कुल। और कैप्टन अमरिंदर सिंह और सुनील जाखड़ तुसी देखिया होगा पिछले दिनों से खबर छपी थी कि सुनील जाखड़ उन्होंने कैप्टन साहब ने मिलन का टाइम नहीं दिता। हाँ जी बिल्कुल। और जब भी जाखड़ साहब के नाल नवजोत सिंह सिद्धू के बारे कोई गल होंदी है सिद्धू प्रति हमेशा स्टैंड सॉफ्ट होंदा। दूजे पासे प्रताप सिंह बाजवा लगातार कैप्टन साहब दे उत्ते किसी ना किसी बहाने पालदे रहिंदे ओ बहाने ही पालदे रहिंदे भी अज मैं दबना। अज ते उन्हां दे भरा दी जद गलबात हो रही सी ते उन्हां ने भी यह गल कही कि मैं अपने भरा दे नाल आ। यानी कहा जांदा सीगा कि शायद फतेह सिंह बाजवा होना ਉਹ ਕੈਪਟਨ ਸਾਹਿਬ ਦੇ ਕੈਂਪ ਚ ਆ ਗਏ ਨੇ। ਡੇਢ ਦੋ ਸਾਲ ਪਹਿਲੇ ਤੁਸੀਂ ਖਬਰ ਸੁਣੀ ਹੋਏਗੀ। ਪਰ ਅੱਜ ਉਹਨਾਂ ਨੇ ਵੀ ਖੁੱਲ ਕੇ ਝੰਡੇ ਉਠਾ ਲਏ ਔਰ ਬਗਾਵਤ ਦੇ ਝੰਡੇ ਤੇ ਨਹੀਂ। ਪਰ ਇਹ ਜ਼ਰੂਰ ਗੱਲ ਕਹੀ ਕਿ ਅਗਰ ਕਾਂਗਰਸ ਆਪਣੇ ਵਾਅਦੇ ਜਿਹੜੇ ਪੂਰੇ ਕਰੇਗੀ ਜੋ ਮੈਨੀਫੈਸਟੋ ਦੇ ਵਿੱਚ ਕੀਤਾ ਸੀਗਾ ਤਾਂ ਹੀ ਅਗਲਾ ਇਲੈਕਸ਼ਨ ਜਿੱਤ ਸਕਦੇ। ਅਦਰਵਾਈਜ਼ ਅਸੀਂ ਲੋਕਾਂ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਹੋਣਗੇ। ਔਰ ਇਹੀ ਗੱਲ ਪ੍ਰਗਟ ਸਿੰਘ ਨੇ ਵੀ ਕਹੀ ਸੀ, ਨਵਜੋਤ ਸਿੰਘ ਸਿੱਧੂ ਨੂੰ ਉਹਨੇ ਵੀ ਆਪਣੀ ਜਿਹੜਾ ਯੂਟਿਊਬ ਚੈਨਲ ਹੈ ਉਹਦੇ ਰਾਹੀਂ ਵੀ ਸਰਕਾਰ ਦੇ ਉੱਤੇ ਅਟੈਕ ਕਰਨਾ ਸ਼ੁਰੂ ਕਰਤਾ ਹੈ। प्रोग्राम शमादान दे विच तुसी साडे नाल इस वक्त खबरां दे उपर जुड़े हुए हो ते आपां हुण चलदे हां गुरदासपुर ते गुरदासपुर तो नितिन लूथरा जी साडे नाल ने। लूथरा साहब सत श्री अकाल। सत श्री अकाल दनोली साहब। लूथरा साहब कुवैत तो कहिंदे इक नौजवान खास फ्लाइट दे राहीं फरते खास किवें सीगी की है मामला सारा? ਦਨੋਲੀ ਸਾਹਿਬ ਜਸਵੀਰ ਸਿੰਘ ਨਾਮ ਦਾ ਇਹ ਵਿਅਕਤੀ ਆ ਜਿਸਦੇ ਦੋ ਛੋਟੇ ਛੋਟੇ ਬੱਚੇ ਨੇ ਤੇ ਇਹ ਕੁਵੈਤ ਦੇ ਵਿੱਚ ਰੋਜੀ ਰੋਟੀ ਦੀ ਭਾਲ ਦੇ ਵਿੱਚ ਗਿਆ ਦਾ ਸੀ। ਉੱਥੇ ਜਦੋਂ ਲੋਕਡਾਊਨ ਹੋਇਆ ਤੇ ਇਸ ਉਸ ਤੋਂ ਪਹਿਲਾਂ ਹੀ ਇਹਨੂੰ ਇਨਫੈਕਸ਼ਨ ਹੋ ਗਈ। ਜਦੋਂ ਇਨਫੈਕਸ਼ਨ ਹੋਈ ਤੇ ਉਹ ਇਨਫੈਕਸ਼ਨ ਇੰਨੀ ਵੱਧ ਗਈ ਕਿ ਇਹਦਾ ਪੈਰ ਜਿਹੜਾ ਉਹ ਖਲੋ ਗਿਆ। ਉੱਥੇ ਦੇ ਜਿਹੜੇ ਡਾਕਟਰ ਸਨ ਹਸਪਤਾਲ ਜਦੋਂ ਚੈੱਕ ਕਰਾ ਤੇ ਉਹ ਕਹਿੰਦੇ ਸੀ ਵੀ ਤੇਰੀ ਲੱਤ ਜਿਹੜੀ ਆ ਉਹ ਵੱਢਣੀ ਪੈਣੀ। ਪਰ ਇਸ ਨੂੰ ਜਦੋਂ ਖਾਣ ਪੀਣ ਤੋਂ ਵੀ ਇਹ ਆਤਰ ਹੋ ਗਿਆ ਕਿਉਂਕਿ ਖਾਧਾ ਪੀਤਾ ਜਾਂਦਾ ਨਹੀਂ ਸੀ ਇਨਫੈਕਸ਼ਨ ਕਰਕੇ ਜਿਹੜੇ ਭੁੱਖ ਮਰ ਗਈ ਜੀ ਤੇ ਪੈਰ ਤੋਂ ਚੱਲਦਾ ਨਹੀਂ ਸੀ। ਤਾਂ ਇਹਨੇ ਇੱਕ ਵੀਡੀਓ ਆਪਣੀ ਕੁਵੈਤ ਤੋਂ ਵਾਇਰਲ ਕਰਕੇ ਤੇ ਸਾਡੇ ਤੱਕ ਪੁੱਜਦਾ ਕੀਤੀ ਤੇ ਅਸੀਂ ਉਹਨੂੰ ਜਦੋਂ ਫਿਰ ਆਪਣੇ ਨਸ਼ਰ ਕੀਤਾ ਤਾਂ ਉਸ ਤੋਂ ਬਾਅਦ ਲਜਲ ਹੋਈ ਤੇ ਇਸ ਨੇ ਕੁਵੈਤ ਵਾਲੇ ਨੇ ਇੱਕ ਸ਼ਰਤ ਰੱਖੀ ਜਾਂ ਤੇ ਇੱਧਰ ਲੱਤ ਕਟਵਾ ਲਾ ਤੇ ਜਾਂ ਫਿਰ ਤੈਨੂੰ ਵਾਪਿਸ ਭੇਜ ਦਿੰਦੇ ਜੀ। ਤੇ ਉਹ ਫਿਰ ਉਹਨੂੰ ਖਾਸ ਫਲਾਈਟ ਤਾਂ ਹੀ ਅੱਜ ਪਰਸੋਂ ਭੇਜਿਆ ਤਾਂ ਅੱਜ ਉਹ ਫਿਰ ਆਪਣੇ ਇੱਥੇ ਬਟਾਲੇ ਸ਼ਹਿਰ ਚ ਪਹੁੰਚਿਆ ਜੀ। ਘਰ ਤੇ ਸਿੱਧਾ ਨਹੀਂ ਗਿਆ ਪਰ ਇੱਥੇ ਇੱਕ ਹਸਪੀਟਲ ਦੇ ਵਿੱਚ ਉਹਨੂੰ ਦਾਖਲ ਕਰਾਇਆ ਗਿਆ ਜਿੱਥੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ। ਉਸਦਾ ਕਾਰਨ ਆ ਕਿ ਉਸਦੇ ਪੈਰ ਦੇ ਵਿੱਚ ਬਲੱਡ ਸਰਕੂਲੇਸ਼ਨ ਜਿਹੜੀ ਆ ਰੁਕ ਗਈ ਆ। ਅੱਛਾ ਜੀ। ਪਰ ਉਹਦੀ ਆਪਣੀ ਜ਼ਬਾਨੀ ਵੀ ਇਹੋ ਕਹਿਣਾ ਵਾ ਕਿ ਉਸਨੂੰ ਆਸ ਹੈ ਕਿ ਉਹ ਹੁਣ ਆਪਣੇ ਘਰ ਆ ਗਿਆ ਵਾ ਇੱਥੇ ਦੇ ਮਾਹੌਲ ਤੇ ਵਾਤਾਵਰਨ ਦੇ ਨਾਲ ਉਹ ਜਲਦ ਠੀਕ ਹੋ ਜਾਏਗਾ। ਤੇ ਜਿਹੜੇ ਮਾਹਰ ਡਾਕਟਰ ਨੇ ਉਹਨਾਂ ਦਾ ਕਹਿਣਾ ਕਿ ਚੈੱਕਅਪ ਸ਼ੁਰੂ ਕਰ ਦਿੱਤੇ ਨੇ, ਕੋਸ਼ਿਸ਼ ਕਰਾਂਗੇ ਲੱਤ ਬਚਾਉਣ ਦੀ। ਜੇ ਬਚ ਸਕੀ ਤਾਂ ਹਰ ਹਾਲਾਤ 'ਚ ਇਹ ਲੱਤ ਜਿਹੜੀ ਬਚਾਵਾਂਗੇ। ਪਰ ਦੂਸਰੇ ਪਾਸੇ ਜਿਹੜਾ ਇੱਕ ਹਸਪੀਟਲ ਇੱਥੇ ਸ਼ਿਵਾਜ ਚ ਵੀ ਚਲਾ ਰਹੇ ਨੇ ਉਹਨਾਂ ਦਾ ਕਹਿਣਾ ਕਿ ਇਹਦਾ ਜਿਹੜਾ ਇਲਾਜ ਆ ਮੁਕੰਮਲ ਤੌਰ ਤੇ ਫ੍ਰੀ ਕੀਤਾ ਜਾਏਗਾ। ਅੱਛਾ ਚਲੋ ਚੰਗੀ ਗੱਲ ਹੈ ਜੀ ਇੱਕ ਪਾਸੇ ਤਾਂ, ਕਿਉਂਕਿ ਤੁਸੀਂ ਵੀ ਹਿੰਮਤ ਮਾਰ ਕੇ ਜਹਾਜ਼ ਕੋਈ ਇਹ ਜਹਾਜ਼ ਸਪੈਸ਼ਲੀ ਇਹਦੇ ਲਈ ਆਇਆ ਜਾਂ ਵੈਸੇ ਆ ਹੀ ਰਿਹਾ ਸੀਗਾ ਜਹਾਜ਼ ਜੀ ਦੇ ਵਿੱਚ ਇਹਨੂੰ ਭੇਜਿਆ ਗਿਆ ਜੀ? ਦਾਨੇਵਾਲੀ ਸਾਹਿਬ ਇੰਨੀ ਗੱਲ ਕਰਨੀ ਜਿਹੜਾ
ਖੁੱਲ ਕੇ ਨਹੀਂ ਹੋ ਸਕੀ, ਉਹਦਾ ਕਾਰਨ ਸੀ ਵੀ ਉਹ ICU ਐਮਰਜੈਂਸੀ ਚ ਦਾਖਲ ਸੀ ਜਦੋਂ ਉਹਦੇ ਨਾਲ ਗੱਲਬਾਤ ਕੀਤੀ, ਤਾਂ ਇਹ ਜ਼ਰੂਰ ਉਹਨੇ ਕਿਹਾ ਕਿ ਸਪੈਸ਼ਲ ਫਲਾਈਟ ਰਾਹੀਂ। ਹੁਣ ਸਪੈਸ਼ਲ ਫਲਾਈਟ ਇਹ ਨੀ ਪਤਾ ਕਿ ਇਹਦੇ ਲਈ ਇਕੱਲੇ ਲਈ ਭੇਜੀ ਗਈ ਕਿ ਜਾਂ ਫਿਰ ਐਮਰਜੈਂਸੀ ਫਲਾਈਟ ਦੱਸੀ ਜਾ ਰਹੀ ਹੈ ਕਿ ਕੋਈ ਐਮਰਜੈਂਸੀ ਫਲਾਈਟ ਇਹਦੇ ਲਈ ਭੇਜੀ ਗਈ, ਜਿਸ ਤੋਂ ਬਾਅਦ ਇਸਨੂੰ ਦਿੱਲੀ ਤੋਂ ਜੀ ਜੀ ਇੱਥੇ ਲਿਆਂਦਾ ਗਿਆ। ਅੱਛਾ ਜੀ, ਬਾਕੀ ਸਿਆਸੀ ਪੱਖੋਂ ਜੇਕਰ ਗੱਲ ਕਰੀਏ, ਤੁਹਾਡੇ ਬਾਜਵਾ ਸਾਹਿਬ ਬੜੇ ਅਗਰੈਸਿਵ ਹੋਏ ਵੇ ਨੇ, ਤੇ ਫਤਿਹ ਜੰਗ ਬਾਜਵਾ ਜਿਵੇਂ ਦੱਸ ਕੇ ਗਏ ਨੇ, ਉਹ ਵੀ ਹੁਣ ਭਰਾ ਦੇ ਨਾਲ ਸੁਰ ਚ ਸੁਰ ਮਿਲਾਉਣ ਲੱਗ ਪਏ ਨੇ। ਗੱਲ ਕੀਤੀ ਜਾਵੇ ਜੀ ਸਿਆਸਤ ਦੀ, ਤਾਂ ਜਦੋਂ ਦੀ ਸਰਕਾਰ ਬਣੀ ਹੈ ਜੀ ਉਦੋਂ ਤੋਂ ਹੀ ਜਿਹੜੇ ਪ੍ਰਤਾਪ ਬਾਜਵਾ ਨੇ ਇਹ ਕਦੀ ਰਾਹੁਲ ਗਾਂਧੀ ਨੂੰ ਚਿੱਠੀ ਤੇ ਕਦੀ ਮੁੱਖ ਮੰਤਰੀ ਨੂੰ ਚਿੱਠੀ, ਸਾਡੇ ਚਾਹ ਆ ਕਮੀਆਂ ਨੇ ਜੀ, ਤਾਂ ਲੋਕ ਆਉਣ ਵਾਲੇ ਦਿਨਾਂ ਚ ਕੀ ਕਰਨਗੇ ਉਹਦੇ ਬਾਰੇ ਸਭ ਜਾਣਦੇ ਆ। ਪਰ ਗੱਲ ਚੱਲਦੀ ਸੀ ਵੀ ਸ਼ਾਇਦ ਜਿਹੜੀ ਫਤਿਹ ਬਾਜਵਾ ਨੇ ਇਹ ਕੈਪਟਨ ਧੜੇ ਚ ਆ ਗਏ ਨੇ, ਪਰ ਹੁਣ ਗੱਲਾਂ ਬਾਤਾਂ ਤੋਂ ਲੱਗਦਾ ਵੀ ਨਹੀਂ ਉਹ ਗੱਲ ਨਹੀਂ ਹੈਗੀ, ਉਹ ਭਰਾ ਦੀ ਬੋਲੀ ਬੋਲਦੇ ਨੇ। ਪਰ ਇਹ ਸਿਆਸਤ ਕੀ ਰੁੱਖ ਲਿਆਏਗੀ, ਉਹਦਾ ਕਾਰਨ ਹੈ ਕਿ ਦਨਵਾਲੀ ਸਾਹਿਬ 21 ਚ ਪਤਾ ਲੱਗ ਜਾਏਗਾ ਜੀ ਕਿ ਪ੍ਰਤਾਪ ਬਾਜਵਾ ਮੁੜ ਪੰਜਾਬ ਦੀ ਵਾਪਸੀ ਕਰਦੇ ਆ ਜਾਂ ਨਹੀਂ ਕਰਦੇ, ਕਿੱਥੋਂ ਕਰਦੇ, ਇਹ ਬੜੀ ਅਹਿਮ ਗੱਲ ਆ। ਕਿਉਂਕਿ ਕਾਦੀਆਂ ਹਲਕਾ ਇਹਦਾ ਤਾਂ ਜੱਦੀ ਹਲਕਾ ਵਾ, ਪਹਿਲਾਂ ਪ੍ਰਤਾਪ ਬਾਜਵਾ ਆਪ ਇਲੈਕਸ਼ਨ ਲੜਦੇ ਰਹੇ ਨੇ ਜੀ, ਫਿਰ ਉਹਨਾਂ ਦੀ ਧਰਮ ਪਤਨੀ ਨੇ ਇਲੈਕਸ਼ਨ ਲੜੀ, ਤੇ ਹੁਣ ਉਹਨਾਂ ਦੇ ਬ੍ਰਦਰ ਨੇ ਇਲੈਕਸ਼ਨ ਲੜੀ। ਸੋ ਇਸ ਕਰਕੇ ਅਜੇ ਇਹ ਗੱਲ ਕਹਿਣੀ ਥੋੜੀ ਜਲਦਬਾਜ਼ੀ ਹੋਏਗੀ ਵੀ ਕੀ ਬਣੇਗਾ ਜੀ, ਪਰ ਸਿਆਸੀ ਸਮੀਕਰਨ ਬਹੁਤ ਜ਼ਿਆਦਾ ਬਦਲ ਗਏ ਨੇ, ਤੇ ਜਿਹੜੇ ਤੇਵਰ ਆ ਜਿਸਦਾ ਜਿਸਦਾ ਕੋਰੋਨਾ ਘੱਟ ਵੱਧ ਰਿਹਾ, ਉਹ ਉਤਰਾ ਉਤਰਾ ਸਿਆਸੀ ਬਿਆਨ ਵੀ ਵੱਧ ਘੱਟ ਰਹੇ ਨੇ ਜੀ ਹੁਣ ਜੀ ਜੀ ਜੀ, ਤੇ ਸਿਆਸਤ ਇੱਕ ਵਾਰੀ ਫਿਰ ਗਰਮਾਉਣੀ ਸ਼ੁਰੂ ਹੋ ਗਈ, ਚਾਹੇ ਉਹ ਨਵਜੋਤ ਸਿੰਘ ਸਿੱਧੂ ਦਾ ਮਸਲਾ ਹੋਵੇ, ਸ਼ਰਾਬ ਮਾਫੀਆ ਦਾ ਮਸਲਾ ਹੋਵੇ ਜੀ, ਉਹ ਫਿਰ ਇੱਕ ਵਾਰੀ ਜਿਹੜਾ ਗਰਮਾਉਣਾ ਸ਼ੁਰੂ ਕਰ ਗਿਆ ਵਾ, ਤੇ ਲੋਕ ਵੀ ਇਸ ਗੱਲ ਨੂੰ ਬੜਾ ਅਹਿਮੀਅਤ ਦੇ ਰਹੇ ਨੇ ਕਿ ਸਿਆਸਤ ਕਿਹੜਾ ਰੁੱਖ ਅਖਤਿਆਰ ਕਰੇਗੀ ਜੀ ਜੀ। ਹੋਰ ਕੁਛ ਖਾਸ ਜੀ? ਬਸ ਦਨਵਾਲੀ ਸਾਹਿਬ, ਬਾਕੀ ਕੋਰੋਨਾ ਫਿਰ ਵਧਣਾ ਸ਼ੁਰੂ ਹੋ ਗਿਆ ਜੀ ਸਾਡੇ ਜ਼ਿਲ੍ਹੇ ਚ ਵੀ, ਅੱਜ 3 ਕੇਸ ਜਿਹੜੇ ਵੱਧ ਗਏ ਨੇ ਜੀ। ਇੱਕ ਗੁਰਦਾਸਪੁਰ ਦਾ ਕੱਪੜਾ ਵਪਾਰੀ ਸੀ ਪਿਛਲੇ ਦਿਨਾਂ ਦੇ ਵਿੱਚ, ਉਹ ਪੋਜ਼ਿਟਿਵ ਆਇਆ, ਅੱਜ ਉਹਦੀ ਧਰਮ ਪਤਨੀ ਤੇ ਇੱਕ ਉਹਨਾਂ ਦਾ ਕੋਈ ਮੁਲਾਜ਼ਮ ਤੇ ਇੱਕ ਬੰਦਾ ਕੋਈ ਬਟਾਲੇ ਆਇਆ ਜੀ। ਹੁਣ ਲੋਕਲ ਪਹਿਲਾਂ ਜਿਹੜਾ ਸਾਡਾ ਜ਼ਿਲ੍ਹਾ ਬਾਹਰਲੇ ਕਿਹਾ ਜਾਂਦਾ ਸੀ ਕਿ ਲੋਕਾਂ ਨੂੰ ਕੋਰੋਨਾ ਪੋਜ਼ਿਟਿਵ ਆ, ਪਰ ਹੁਣ ਲੋਕਲ ਹੋਣਾ ਸ਼ੁਰੂ ਹੋ ਗਿਆ, ਕਿਤੇ ਨਾ ਕਿਤੇ ਜਿਹੜਾ ਅਨਲੋਕ ਆ ਇਹਦਾ ਨਤੀਜਾ ਲੋਕਾਂ ਨੂੰ ਜ਼ਰੂਰ ਭੁਗਤਣਾ ਪੈ ਸਕਦਾ ਹੈ ਜੀ ਜੀ ਜੀ, ਕਿਉਂਕਿ ਲੋਕ ਹੁਣ ਇਹਦਾ ਧਿਆਨ ਨਹੀਂ ਰੱਖ ਰਹੇ, ਵੇਸਲੇ ਹੋ ਗਏ ਨੇ, ਅਗਰ ਵੇਸਲੇ ਹੋ ਗਏ ਤਾਂ ਇਹ ਬੜਾ ਖਤਰਨਾਕ ਹੋ ਜਾਏਗਾ ਜੀ ਜੀ। ਮਿਹਰਬਾਨੀ ਜੀ ਤੁਹਾਡੀ, ਸ਼ੁਕਰੀਆ, ਧੰਨਵਾਦ ਦਨਵਾਲ ਸਾਹਿਬ। ਤੇ ਫਿਰੋਜ਼ਪੁਰ ਨਾਲ ਰੁਕ ਕਰਦੇ ਹਾਂ, ਸੰਧੂ ਸਾਹਿਬ ਸਾਡੇ ਨਾਲ ਨੇ, ਗੁਰਦਰਸ਼ਨ ਸੰਧੂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦਨਵਾਲ ਸਾਹਿਬ। ਤੇ ਨਸ਼ੇ ਬਰਾਮਦ ਹੋਏ ਨੇ ਜੀ, ਹੈਰੋਇਨ ਬਰਾਮਦ ਹੋਈ ਹੈ। ਬਿਲਕੁਲ ਦਨਵਾਲ ਸਾਹਿਬ, ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈ, ਆਹ ਜਿਹੜਾ ਹੈਗਾ ਆਪਣਾ ਲੋਕਡਾਊਨ ਸੀਗਾ ਜਾਂ ਕਰਫਿਊ ਸੀ ਉਹਦੇ ਵਿੱਚ ਥੋੜੀ ਬਹੁਤੀ ਠੱਲ ਹੈਗੀ ਸੀ, ਕਿਉਂਕਿ ਤਸਕਰ ਜਿਹੜੇ ਉਹ ਬਾਹਰ ਬਾਰਡਰ ਵਾਲੇ ਪਾਸੇ ਨਹੀਂ ਜਾ ਸਕਦੇ ਸੀਗੇ, ਚਾਹੇ ਉਹ ਇੰਟਰਨੈਟ ਦੇ ਜ਼ਰੀਏ, ਵਟਸਐਪ ਕਾਲ ਦੇ ਜ਼ਰੀਏ ਜਾਂ ਫੇਸਬੁੱਕ ਕਾਲ ਦੇ ਜ਼ਰੀਏ ਅਪਡੇਟ ਰਹਿੰਦੇ ਹੋਣਗੇ, ਆਪੋ ਆਪਦੀਆਂ ਖਾਮੀਆਂ ਨਾਲ ਜਿਹੜੀਆਂ ਪਾਕਿਸਤਾਨ 'ਚ ਬੈਠੀਆਂ ਨੇ, ਪਰ ਇਹ ਠੱਲ ਪਈ ਸੀ, ਪਰ ਹੁਣ ਫਿਰ ਦੁਬਾਰਾ ਡੇਲੀ ਦੀ ਜਿਹੜੀ ਹੈ ਉਹ ਕੋਈ ਨਾ ਕੋਈ ਨਵੀਂ ਕਾਰਵਾਈ ਸ਼ੁਰੂ ਹੋ ਰਹੀ ਹੈ। ਸੀ ਆਈ ਸਟਾਫ ਨੇ ਜਿਹੜਾ ਉਹ ਪੀ ਆਈ ਸਟਾਫ ਦਾ ਕਹਿਣਾ ਕਿ 4 ਕਿਲੋ 600 ਗ੍ਰਾਮ ਹੈਰੋਇਨ ਤੇ 50 ਗ੍ਰਾਮ ਫੀਮ ਜਿਹੜੀ ਹੈ, ਉਹ ਮਨਦੋਤ ਏਰੀਆ ਦੇ ਵਿੱਚ ਜਿਹੜੇ ਸਰਹੱਦ ਦੇ ਉੱਪਰ ਪਿੰਡ ਨੇ ਉੱਥੋਂ ਦੇ ਜਿਹੜਾ ਹਰਚਰ ਸਿੰਘ ਨਾਮੀ ਤਸਕਰ ਹੈ, ਇਹਦੇ ਪਾਕਿਸਤਾਨ ਦੇ ਨਾਲ ਤਸਕਰਾਂ ਦੇ ਨਾਲ ਸੰਬੰਧ ਹੈ। ਉਹਨਾਂ ਦਾ ਕਹਿਣਾ ਕਿ ਇਹ ਪਹਿਲਾਂ ਵੀ ਇਹ ਜਿਹੜਾ ਕੰਮ ਕਰਦਾ ਸੀਗਾ ਤੇ ਹੁਣ ਇਹਦੇ ਖੇਤਾਂ ਦੇ ਵਿੱਚੋਂ 4 ਕਿਲੋ 600 ਗ੍ਰਾਮ ਹੈਰੋਇਨ ਤੇ 50 ਗ੍ਰਾਮ ਅਫੀਮ ਜੀ ਇਹ ਬਰਾਮਦ ਹੋਈ ਆ, ਤੇ ਜਿਹੜੀ ਅੰਤਰਰਾਸ਼ਟਰੀ ਬਾਜ਼ਾਰ ਚ ਇਹਨੂੰ 23 ਕਰੋੜ ਦੀ ਦੱਸਿਆ ਜਾ ਰਿਹਾ, ਪਰ ਮੈਂ ਛੇਤੀ ਕਰੋੜਾਂ ਚ ਨਹੀਂ ਦੱਸਦਾ ਕਿਉਂਕਿ ਇਹ ਕਰੋੜਾਂ ਚ ਦੱਸ ਕੇ ਅਸੀਂ ਮੀਡੀਆ ਨੇ ਬਿਲਕੁਲ ਉਹਨੇ ਆਮ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਸੀਂ ਪ੍ਰਭਾਵਿਤ ਕਰਦੇ ਕਿ ਇੱਧਰ ਆ ਜਾਓ, ਅਸੀਂ ਪ੍ਰਭਾਵਿਤ ਕਰ ਦਿੰਦੇ ਆ ਕਿ ਇੱਕ ਕਿਲੋ ਜਿਹੜੀ ਉਹ 5 ਕਰੋੜ ਦੀ, ਅਗਲਾ ਕਹਿੰਦਾ ਮੈਂ ਪਾਈ ਆ ਕਿ ਵੇਚ ਲਾ ਫਿਰ ਤਾਂ ਵਾਧੂ ਹੋ ਜੂਗੀ ਬਿਲਕੁਲ ਬਿਲਕੁਲ, ਇਸ ਕਰਕੇ ਉਹ ਤਸਕਰੀ ਚ ਵੜ ਜਾਂਦੇ ਨੇ ਤੇ ਅੱਜ ਜ਼ਿਲ੍ਹਾ ਭਰੀਆਂ ਪਈਆਂ ਨੇ, ਤੇ ਇਹਨੂੰ ਕਿਲੋਆਂ ਚ ਦੱਸਣਾ ਹੀ ਠੀਕ ਹੈ ਜੀ ਵੀ ਇੰਨੇ ਕਿਲੋ ਫੜੀ ਆ, 4 ਕਿਲੋ ਫੜੀ ਹੈ ਜੀ। ਬਾਕੀ ਜਿਹੜਾ ਹੈਗਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਬੜੇ ਵਧੀਆ ਕੰਮ ਪਹਿਲਾਂ ਹੀ ਦੇਸ਼ ਚ ਕਰ ਚੁੱਕਾ ਜੀ, ਉਹਨਾਂ ਨੇ ਜਿਹੜਾ ਨਵਾਂ ਕੰਮ ਕੀਤਾ ਫਿਰੋਜ਼ਪੁਰ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ, ਕਿਉਂਕਿ ਬਹੁਤ ਨੇ ਜਦੋਂ ਆ ਕੋਵਿਡ ਸੀਗਾ ਸਾਰਾ ਚੱਲਦੇ ਆ ਇਹਦਾ, ਉਦੋਂ ਤੁਸੀਂ ਗੁਰਦੁਆਰਾ ਸਾਹਿਬ ਵੀ ਲੋਕੀ ਜਾਣ ਵੜ ਗਏ ਸੀ, ਤਾਂ ਇਹ ਲੋਕ ਜਿਹੜੇ ਗ੍ਰੰਥੀ ਸੀ ਜਾਂ ਪੁਜਾਰੀ ਸੀਗੇ ਉਹ ਵਿਚਾਰੇ ਭੁੱਖਮਰੀ ਦਾ ਸ਼ਿਕਾਰ ਹੋ ਗਏ ਸੀ ਜੀ,
ਕੋਈ ਮੱਥਾ ਮੱਥਾ ਟੇਕਣ ਤੱਕ ਨਹੀਂ ਜਾਂਦਾ ਸੀ ਇਹਨਾਂ ਨੇ ਜਿਹੜਾ ਉਹ ਰਾਸ਼ਨ ਸੁੱਕਾ ਰਾਸ਼ਨ ਜਿਹੜਾ ਹੈ ਨਾ ਆਟਾ ਤੋਂ ਲੈ ਕੇ ਸਾਰੇ ਚਾਹ ਪੱਤੀ ਤੱਕ ਚੌਲ ਤੱਕ ਉਹ ਜਿਹੜੀ ਇਹਨਾਂ ਦੀ ਫਿਰੋਜ਼ਪੁਰ ਦੀ ਜਥੇਬੰਦੀ ਉਹਨਾਂ ਨੇ ਦਿੱਤਾ ਚਲੋ ਉਹ ਉਹਨਾਂ ਦਾ ਧੰਨਵਾਦ ਬਣਦਾ ਜੇ ਵਧੀਆ ਕੰਮ ਕੋਈ ਜਥੇਬੰਦੀ ਕਰਦੀ ਹੈ ਜੀ ਬਾਕੀ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਕਿਉਂਕਿ ਮੋਦੀ ਸਾਹਿਬ ਨੇ ਜਿਹੜਾ ਬਿਆਨ ਦੇ ਦਿੱਤਾ ਖੁੱਲੀ ਮੰਡੀ ਵਾਲਾ ਉਹਨੂੰ ਲੈ ਕੇ ਕਿਸਾਨ ਜਥੇਬੰਦੀਆਂ ਹੁਣ ਕਰਫਿਊ ਕਰਕੇ ਭਾਵੇਂ ਸ਼ਾਂਤ ਸੀਗੀਆਂ ਗੁੱਸਾ ਕਈ ਤਰ੍ਹਾਂ ਦਾ ਉਹਨਾਂ ਦੇ ਪਹਿਲਾਂ ਵੀ ਕਈ ਡਿਮਾਂਡਾਂ ਉਹਨਾਂ ਦੀਆਂ ਹੈਗੀਆਂ ਗੰਨੇ ਦਾ ਪੈਸਾ ਨੀ ਦਿੱਤਾ ਹਜੇ ਤੱਕ ਕਿਸਾਨ ਜਥੇਬੰਦੀਆਂ ਬਾਹਰ ਨਿਕਲ ਆਈਆਂ ਨੇ ਫਿਰੋਜ਼ਪੁਰ ਦੇ ਮੱਲਾਂ ਵਾਲਾ ਏਰੀਆ ਦੇ ਵਿੱਚ ਜਿਹੜਾ ਉਹਨਾਂ ਨੇ ਅੱਠ ਜੋਨਾਂ ਦੇ ਰਲ ਕੇ ਜਿਹੜਾ ਹੈ ਉਹ ਫੂਕ ਪੁਤਲਾ ਫੂਕਿਆ ਮੁਜ਼ਾਹਰਾ ਕੀਤਾ ਤੇ ਉਹਨਾਂ ਦਾ ਕਹਿਣਾ ਸੀ ਕਿ 1955 ਚ ਜਿਹੜੀ ਸੋਧ ਬਿੱਲ ਦੇ ਵਿੱਚ ਸੋਧ ਕਰਕੇ 2020 ਦਾ ਖਰੜਾ ਜਿਹੜਾ ਇਹਨਾਂ ਤਿਆਰ ਕੀਤਾ ਉਹਨੂੰ ਰੱਦ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਜਿਹੜੀ ਮੰਡੀ ਆ ਇਹ ਜਿਹੜੇ ਵਪਾਰੀ ਲੋਕ ਨੇ ਉਹ ਕਿਸਾਨਾਂ ਦਾ ਜਿਹੜਾ ਕਿਤੇ ਨਾ ਕਿਤੇ ਹਨਨ ਕਰਨਗੇ ਆਪਣੀ ਮਰਜ਼ੀ ਨਾਲ ਰੇਟ ਲਾਉਣਗੇ ਜਿਹਦੇ ਕਰਕੇ ਕਿਸਾਨੀ ਹੋਰ ਡੁੱਬੇਗੀ ਕਿਉਂਕਿ ਭਾਵੇਂ ਕਿਸਾਨੀ ਦਾ ਨਾਂ ਲੈ ਕੇ ਮੋਦੀ ਗੌਰਮੈਂਟ ਨੇ ਜਿਹੜਾ ਇਹ ਸਾਰਾ ਕੁਛ ਤਿਆਰ ਕਰ ਲਿਆ ਪਲਾਨ ਪਰ ਕਿਤੇ ਨਾ ਕਿਤੇ ਕਿਸਾਨੀ ਨੂੰ ਮਾਰਨ ਦੀ ਇਹ ਸਾਜ਼ਿਸ਼ ਆ ਕਿਤੇ ਨਾ ਕਿਤੇ ਵੱਡੇ ਘਰਾਣਿਆਂ ਦੇ ਹੱਥਾਂ ਦੇ ਵਿੱਚ ਕਿਸਾਨੀ ਨੂੰ ਵੇਚਣ ਦੀਆਂ ਗੱਲਾਂ ਨੇ ਰਿਲਾਇੰਸ ਵਰਗੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕਿਸਾਨੀ ਦੇ ਉੱਪਰ ਬਿਠਾ ਕੇ ਬਿਠਾਉਂਦੀਆਂ ਇਹ ਗੱਲਾਂ ਨੇ ਉਹਦੇ ਕਰਕੇ ਸਾਰਾ ਜਿਹੜਾ ਉਹਨਾਂ ਨੇ ਅਰਥੀ ਜਿਹੜੀ ਫੂਕ ਪੁਤਲਾ ਫੂਕ ਤੇ ਮੁਜ਼ਾਹਰੇ ਵਗੈਰਾ ਕੀਤੇ ਉਹਨਾਂ ਦਾ ਕਹਿਣਾ ਕਿ 8 ਜੂਨ ਨੂੰ ਜਿਹੜਾ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਦੇ ਸਾਹਮਣੇ ਜਿਹੜੇ ਆ ਉਹ ਧਰਨੇ ਲੱਗਣਗੇ ਇਸ ਗੱਲ ਦੇ ਖਿਲਾਫ਼ ਤੇ ਮੋਦੀ ਸਰਕਾਰ ਜਿਹੜੀ ਆ ਇਹ ਵਾਲਾ ਜਿਹੜਾ ਹੈਗਾ ਆਪਦਾ ਸੋਧ ਜਾਂ ਜੋ ਵੀ ਨਾ ਬਿੱਲ ਕੇ ਲਿਆ ਉਹ ਵਾਪਸ ਕਰੇ ਤਾਂ ਕਿਸਾਨਾਂ ਦੇ ਜਿਹੜੀਆਂ ਹੈਗੀਆਂ ਉਹ MSP ਹਰ ਫਸਲ ਦੇ ਉੱਪਰ ਉਹਨਾਂ ਦੀ ਹੋਵੇ ਤਾਂ ਕਿ ਕਿਸਾਨੀ ਜਿਹੜੀ ਉਹ ਉੱਪਰ ਆ ਸਕੇ ਜੀ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸ਼ੁਕਰੀਆ ਧੰਨਵਾਦ ਤੇ ਹੁਣ ਆਪਾਂ ਚੱਲਦੇ ਹਾਂ ਬਰਨਾਲੇ ਕਮਲਜੀਤ ਸੰਧੂ ਸਾਡੇ ਨਾਲ ਨੇ ਕਮਲਜੀਤ ਸਤਿ ਸ਼੍ਰੀ ਅਕਾਲ ਜੀ ਕਮਲਜੀਤ ਕਿਸਾਨਾਂ ਨੇ ਪਿੱਛੇ ਜੇ ਮੈਨੂੰ ਯਾਦ ਹੈ ਕਿ ਬਰਨਾਲੇ ਇਹ ਗੱਲ ਕਹੀ ਸੀਗੀ ਕਿ ਸਾਨੂੰ ਮਜ਼ਦੂਰ ਲਿਆਉਣ ਦੀ ਇਜਾਜ਼ਤ ਦਿੱਤੀ ਜਾਵੇ ਉਹਨਾਂ ਦੇ ਸੂਬਿਆਂ ਤੋਂ ਵਾਪਸ ਝੋਨਾ ਲਾਉਣ ਦੇ ਲਈ ਲੈ ਨੇ ਕਾਮਯਾਬ ਮਿਲੀ ਹੈ ਜੀ ਕੋਈ ਕਾਮਯਾਬੀ ਜੀ ਬਿਲਕੁਲ ਜਿਹੜੀ ਆਪਾਂ ਪਿਛਲੇ ਦਿਨ ਗੱਲ ਕਰੀ ਸੀ ਆਪਾਂ ਵੀ ਮਜ਼ਦੂਰਾਂ ਨੂੰ ਬਾਹਰਲੇ ਸੂਬਿਆਂ ਦਾ ਲਿਆਉਣ ਦੀ DC ਬਰਨਾਲਾ ਤੋਂ ਉਹਨਾਂ ਨੇ ਪ੍ਰਵਾਨਗੀ ਇਜਾਜ਼ਤ ਮੰਗੀ ਸੀਗੀ ਤੇ ਅੱਜ ਬਰਨਾਲਾ ਦੇ ਵਿੱਚ 90 ਦੇ ਕਰੀਬ ਜਿਹੜੇ ਮਜ਼ਦੂਰ ਨੇ ਉਹ ਤਕਰੀਬਨ 3-4 ਬੱਸਾਂ ਦੇ ਦਿਲ ਕਰੀਬ ਜਿਹੜੀਆਂ ਭਰ ਕੇ ਆਈਆਂ ਨੇਗੀਆਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲਾ ਜਿਹੜੀ ਉਹਦੇ ਆਗੂ ਤੇ ਜਿਹੜੇ ਪਿੰਡਾਂ ਦੇ ਉਹਨਾਂ ਦੇ ਵਰਕਰ ਨੇ ਉਹ ਲੈ ਕੇ ਆਏ ਨੇਗੇ ਤੇ ਜੇ ਖਰਚੇ ਦੀ ਗੱਲ ਕਰੀ ਜਾਵੇ ਤਾਂ 65,000 ਰੁਪਇਆ ਖਰਚਾ ਜਿਹੜਾ ਯੂਪੀ ਤੋਂ ਜਿਹੜਾ ਆਇਆ ਗਾ ਇੱਕ ਬੱਸ ਦਾ ਤੇ ਜਿਹੜਾ ਬਿਹਾਰ ਤੋਂ ਆਇਆ ਉਹ 1,10,000 ਰੁਪਏ ਦਾ ਕਰੀਬ ਜਿਹੜਾ ਖਰਚਾ ਉਹਨਾਂ ਨੂੰ ਲੈ ਕੇ ਆਉਣ ਦਾ ਜਿਹੜਾ ਬੱਸਾਂ ਦਾ ਆਇਆ ਗਾ ਤੇ ਉਹਦੇ ਤੇ ਜਿਹੜਾ ਖਰਚ ਦੀ ਗੱਲ ਕਰੀਏ ਤਾਂ ਅੱਧਾ ਖਰਚਾ ਜਿਹੜਾ ਕਿਸਾਨਾਂ ਨੇ ਆਪ ਦੇਣ ਦੀ ਗੱਲ ਆਖੀ ਆ ਤੇ ਦੂਸਰਾ ਜਿਹੜਾ ਅੱਧਾ ਖਰਚਾ ਮਜ਼ਦੂਰਾਂ ਨੇ ਹਾਮੀ ਭਰੀ ਆ ਵੀ ਅੱਧਾ ਖਰਚਾ ਅਸੀਂ ਸਾਡੇ ਆਉਣ ਜਾਣ ਦਾ ਅਸੀਂ ਆਪ ਕਰਾਂਗੇ ਤੇ ਅੱਧਾ ਜਿਹੜਾ ਕਿਸਾਨ ਆ ਉਹ ਦੇਣਗੇ। ਅੱਛਾ ਜੀ, ਇਹ ਫਿਰ ਨਾਲੇ ਪਹਿਲਾਂ ਤਾਂ ਇਹਦੇ ਵਿੱਚ ਵੀ ਇੱਕ ਬੜੀ ਤਕੜੀ ਗੱਲ ਸੀਗੀ ਕਿ ਪਹਿਲਾਂ ਤਾਂ ਕਹਿ ਦਿੰਦੇ ਸੀ ਕਿ ਮਜ਼ਦੂਰਾਂ ਨੂੰ ਆਪਾਂ ਬੜਾ ਕੁਛ ਦੇਣਾ ਹੈ ਤੇ ਐਤਕੀ ਫਿਰ ਕਿਹੜੀਆਂ ਟਰਮਸ ਐਂਡ ਕੰਡੀਸ਼ਨਸ ਤੇ ਲੈ ਕੇ ਆਏ ਨੇ ਮਜ਼ਦੂਰਾਂ ਨੂੰ? ਜੀ ਜਿਹੜਾ ਉਹਨਾਂ ਨੇ ਹੁਣ ਜਿਹੜਾ ਸਰਕਾਰ ਦੀਆਂ ਗਾਈਡਲਾਈਨਜ਼ ਨੇ ਉਹਨਾਂ ਦਾ ਪਹਿਲਾਂ ਮੈਡੀਕਲ ਹੋਇਆ ਗਾ ਜਿਹੜੇ ਕੁਆਰੰਟਾਈਨ ਸੈਂਟਰ ਨੇ ਉੱਥੇ ਸੈਂਪਲ ਲਏ ਗਏ ਨੇ ਤੇ ਮੋਟਰਾਂ ਦੇ ਉੱਤੇ ਇੱਕ ਮੋਟਰ ਦੇ ਉੱਤੇ 10 ਜਿਹੜੇ ਕਿਸਾਨ ਮਜ਼ਦੂਰ ਨੇ ਉਹਨਾਂ ਨੂੰ ਰਹਿਣ ਦੀ ਜਿਹੜੀ ਸਰਕਾਰ ਦੀਆਂ ਗਾਈਡਲਾਈਨ ਮੁਤਾਬਕ ਉਹਨਾਂ ਦਾ ਕਹਿਣਾ ਗਾ ਵੀ ਅਸੀਂ ਜਿਵੇਂ 50 ਬੰਦੇ ਆਏ ਇਹਨਾਂ ਦਾ 5 ਮੋਟਰਾਂ ਦੇ 10-10 ਬੰਦਿਆਂ ਦਾ ਠਹਿਰਾ ਕੀਤਾ ਗਾ ਵੀ ਉਹਨਾਂ ਨੂੰ ਇੱਕ ਤਰ੍ਹਾਂ ਦੇ ਉਹ ਕਾਂਤਵਾਸ ਨੇਗੇ ਕਿਉਂਕਿ ਪਰ ਝੋਨਾ ਵੀ ਜੇ ਗੱਲ ਕਰੀਏ ਤਾਂ ਝੋਨਾ ਜਿਹੜਾ ਲੱਗਣਾ ਉਹ ਸ਼ੁਰੂ ਹੋ ਚੁੱਕਿਆ ਜੀ। ਅੱਛਾ, ਹੱਥੀ ਝੋਨਾ ਲੱਗਣਾ ਸ਼ੁਰੂ ਹੋ ਗਿਆ? ਸਰਕਾਰ ਨੇ ਕਿਹਾ ਵੀ ਪਿਛਲੀ ਵਾਰ 13 ਤੋਂ ਇਸ ਵਾਰ 10 ਤਰੀਕ ਨੂੰ ਜਿਹੜਾ ਸ਼ੁਰੂ ਕਰਨਾ ਸੀਗਾ ਉਹ ਕਿਸਾਨਾਂ ਨੇ ਕੱਲ ਤੋਂ ਜਾਂ ਅੱਜ ਤੋਂ ਅੱਜ ਮੈਂ ਅਸੀਂ ਫੀਲਡ ਦੇ ਵਿੱਚ ਦੇਖਿਆ ਗਏ ਆ ਕਈ ਪਿੰਡਾਂ ਦੇ ਵਿੱਚ ਤਕਰੀਬਨ 2-3 ਕਿੱਲੇ ਜਿਹੜੇ ਕੱਦੂ ਹੋਇਆ ਵਾ ਤੇ 2-3 ਕਿੱਲੇ ਜਿਹੜੇ ਲੱਗੇ ਵੇ ਨੇ। ਇੱਕ ਦਿਨ ਖੇਤੀਬਾੜੀ ਵਿਭਾਗ ਨੇ ਵਾਹੁਣ ਦੀ ਵੀ ਕੋਸ਼ਿਸ਼ ਕੀਤੀ ਸੀ ਉੱਥੇ ਜਿਹੜੀਆਂ ਕਿਸਾਨ ਯੂਨੀਅਨ ਨੇ ਇਕੱਠੇ ਹੋ ਕੇ ਉਹਨਾਂ ਨੂੰ ਰੋਕ ਦਿੱਤਾ। ਕੋਈ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਜਿਹੜੀ ਸਖਤੀ ਆ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਪਿਛਲੇ 2-3 ਸਾਲਾਂ ਤੇ ਜਦੋਂ ਪਾਣੀ ਦਾ ਲੈਵਲ ਦੀ ਗੱਲ ਹੁੰਦੀ ਸੀਗੀ ਇੱਕ ਸਾਲ ਤਾਂ ਪਿਛਲੇ ਤੋਂ ਪਿਛਲੇ ਸਾਲ 20 ਜੂਨ ਡੇਟ ਕਰ ਦਿੱਤੀ ਸੀ ਫਿਰ 13 ਕਰ ਦਿੱਤੀ ਸੀ ਇਸ ਵਾਰ 10 ਕਰ ਦਿੱਤੀ ਆ ਪਰ ਇਸ ਵਾਰ ਜਿਹੜੀ ਕੋਈ ਇਸ ਤਰ੍ਹਾਂ ਦੀ ਜਿਹੜੀ ਸਖਤੀ ਹੈਗੀ ਉਹ ਨਹੀਂ ਦੇਖਣ ਨੂੰ ਮਿਲਦੀ। ਜਿਵੇਂ ਬਿਜਲੀ ਆ ਜਿਹੜੀ ਚਾਹੇ 4 ਘੰਟੇ ਆਉਂਦੀ ਆ 4 ਘੰਟਿਆਂ ਨਾਲ ਵੀ ਜਿੰਨਾ ਜ਼ਮੀਨ ਦਾ ਜਿਹੜੀ ਰੌਣੀ ਹੁੰਦੀ ਆ ਕੱਦੂ ਹੁੰਦਾ ਗਾ ਉਹ ਕਿਸਾਨ ਕਰਕੇ ਚਾਹੇ ਪਿੰਡ ਵਾਲੀ ਲੇਬਰ ਆ ਚਾਹੇ ਕੋਈ ਬਾਹਰਲੀ ਲੇਬਰ ਜਿਹਦੇ ਕੋਲ ਜਿੰਨੀ ਕਾ ਜਿਵੇਂ ਜਿਵੇਂ ਉਹ ਆਈ ਜਾ ਰਿਹਾ ਉਵੇਂ ਜਿਹੜਾ ਝੋਨਾ ਜਿਹੜਾ ਲੱਗਣਾ ਉਹ ਸ਼ੁਰੂ ਹੋ ਚੁੱਕਿਆ ਗਾ। ਬਰਨਾਲਾ ਦੇ ਵਿੱਚ ਤਕਰੀਬਨ ਜੇ ਦੇਖੀਏ ਜਿਵੇਂ ਰਕਬਾ ਗਾ 2-3 ਏਕੜ ਜਿਹੜਾ ਝੋਨਾ ਉਹ ਇੱਕ ਜਿਹੜਾ ਕਿਸੇ ਦੇ 10 ਕਿੱਲਿਆਂ ਦਾ ਤੱਕ ਆ ਜਾਂ 20 ਕਿੱਲਿਆਂ ਦਾ ਤੱਕ ਆ ਉੱਥੇ 2-3 ਏਕੜ ਝੋਨਾ ਜਿਹੜਾ ਲੱਗਿਆ ਚੁੱਕਾ ਗਾ ਤੇ ਕੱਦੂ ਵੀ ਹੋਇਆ ਗਾ ਨਾਲੇ ਵਿੱਚੇ ਜੇ ਤਾਂ ਆ ਗਏ ਸੀ ਨਾ ਵਿੱਚੇ ਤਾਂ ਵਾਹੁਣ ਵਾਲੇ ਵੀ ਆ ਗਏ ਸੀਗੇ
ਕਹਿੰਦੇ ਸੀਗੇ ਵਾਹੋ ਜੀ ਬਹੁਤ ਨਾਲੇ ਬਰਨਾਲੇ ਦੀ ਗੱਲ ਕਰੀਏ ਇੱਕ ਦਿਨ ਪਰਸੋਂ ਦੀ ਗੱਲ ਆ ਚੌਥੇ ਦੀ ਸਾਈਡ ਆ ਪਿੰਡ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਜ਼ਰੂਰ ਗਏ ਸੀਗੇ ਖੇਤੀਬਾੜੀ ਵਿਭਾਗ ਵਾਲੇ ਪਰ ਕਿਸਾਨ ਯੂਨੀਅਨ ਵਾਲਿਆਂ ਨੇ ਪ੍ਰੋਟੈਸਟ ਕੀਤਾ ਉੱਥੇ ਤੇ ਉਹਨਾਂ ਨੂੰ ਬਹੁਤ ਨਹੀਂ ਦਿੱਤਾ ਇੱਕ ਵੀ ਏਕੜ ਜਿਹੜਾ ਝੋਨਾ ਗਾ ਬਰਨਾਲੇ ਦੀ ਗੱਲ ਕਰਦਿਆਂ ਅਸੀਂ ਹੋਰ ਪੰਜਾਬ ਦਾ ਦੀਆਂ ਖ਼ਬਰਾਂ ਜਿਹੜੀਆਂ ਜਾਂ ਮਹਿਕਮਾ ਨਾਲ ਸੰਬੰਧਿਤ ਉਹ ਦੱਸ ਸਕਦੇ ਨੇ ਪਰ ਬਰਨਾਲੇ ਦੇ ਵਿੱਚ ਇੱਕ ਵੀ ਏਕੜ ਜਿਹੜਾ ਝੋਨਾ ਗਾ ਜਿਹੜਾ ਅਗੇਤਾ ਲਾਇਆ ਸੀ ਉਹ ਖੇਤੀਬਾੜੀ ਵਿਭਾਗ ਇੱਕ ਦਿਨ ਜ਼ਰੂਰ ਗਏ ਸੀਗੇ ਉੱਥੇ ਸਖ਼ਤੀ ਕਰਨ ਪਰ ਕਿਸਾਨਾਂ ਨੇ ਉੱਥੇ ਉਹਨਾਂ ਦੀ ਘੇਰਾਬੰਦੀ ਕੀਤੀ ਨਾਅਰੇਬਾਜ਼ੀ ਕਰੀ ਤੇ ਉਹ ਵਾਪਸ ਆ ਗਏ ਪਰ ਇਸ ਵਾਰ ਜਿਹੜਾ ਲੋਕਡਾਊਨ ਕਰਕੇ ਸਰਕਾਰ ਦੀ ਢਿੱਲ ਲੱਗ ਰਹੀ ਹੈ ਵੀ ਜਿਹੜਾ ਕਿਸਾਨ ਆ ਜੇ ਚਾਹੇ ਪੰਜ ਦਿਨ ਪਹਿਲਾਂ ਜਿਹੜਾ ਲਾਉਣ ਲੱਗ ਗਿਆ ਬਿਜਲੀ ਚਾਹੇ ਘੱਟ ਆ ਰਹੀ ਆ ਜਿਹੜੀ ਬਿਜਲੀ ਆ ਉਹ 10 ਤੋਂ ਜਿਹੜੀ 8 ਘੰਟੇ ਆਊਗੀ ਪਰ ਇਸ ਵਾਰ ਜਿਹੜਾ ਕੋਈ ਇਸ ਤਰ੍ਹਾਂ ਦੀ ਜਿਹੜੀ ਸਖ਼ਤੀ ਆ ਕਿਸਾਨ ਤੇ ਉਹ ਨਹੀਂ ਕੀਤੀ ਜਾ ਰਹੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਮਿਹਰਬਾਨੀ ਜੀ ਤੇ ਹੁਣ ਆਪਾਂ ਚੱਲਦੇ ਹਾਂ ਜੀ ਮਾਨਸਾ ਬਲਦੇਵ ਸ਼ਰਮਾ ਜੀ ਸਾਡੇ ਨਾਲ ਬਲਦੇਵ ਜੀ ਸਤਿ ਸ੍ਰੀ ਅਕਾਲ ਬਲਦੇਵ ਜੀ ਤੁਹਾਡੇ ਮਾਨਸਾ ਪੁਲਿਸ ਨੇ ਕਹਿੰਦੇ ਬੜਾ ਚਲਾਨ ਸ਼ੁਰੂ ਕੀਤੇ ਆ ਮੈਂ ਪੜ੍ਹ ਰਿਹਾ ਸੀਗਾ ਵੀ ਫਾਜ਼ਿਲਕਾ ਤੋਂ ਵੀ ਆਇਆ ਸੀਗਾ ਕਿ ਉੱਥੇ ਤਾਂ ਕਮਾਈ ਬੜੀ ਕਰ ਲਈ ਹੈ ਚਲਾਨ ਕਰਕੇ ਲੱਖਾਂ ਰੁਪਏ ਹੋ ਲਏ ਆ ਅਤੇ ਮਾਨਸਾ ਦੇ ਵਿੱਚ ਸਥਿਤੀ ਕੀ ਹੈ ਇੱਥੇ ਕਹਿੰਦੇ ਪੁਲਿਸ ਵਾਹਨ ਜਿਹੜੇ ਨੇ ਲੋਕਾਂ ਦੇ ਵਹੀਕਲ ਜ਼ਬਤ ਕਰ ਰਹੀ ਹੈ ਕਿਉਂ ਕਰ ਰਹੀ ਹੈ ਬਿਲਕੁਲ ਕੋਰੋਨਾ ਤੋਂ ਇਲਾਵਾ ਹੁਣ ਵੀ ਜਿਹੜੇ ਪੁਲਿਸ ਲਗਾਤਾਰ ਲੋਕਾਂ ਦੇ ਵਹੀਕਲ ਹੈ ਜਿਹੜੇ ਜ਼ਬਤ ਕਰ ਰਹੀ ਹੈ ਕਰੀਬ 2000 ਦੇ ਕਰੀਬ ਵੱਖ ਵੱਖ ਵਾਹਨ ਨੇ ਜਿਹੜੇ ਪੁਲਿਸ ਨੇ ਮਾਨਸਾ ਜ਼ਿਲ੍ਹੇ ਦੇ ਵੱਖ ਵੱਖ ਥਾਣਿਆਂ 'ਚ ਬੰਦ ਕੀਤੇ ਹੋਏ ਆ ਇਸ ਨੂੰ ਲੈ ਕੇ ਮਾਨਸਾ ਜ਼ਿਲ੍ਹੇ ਦੀਆਂ ਵੱਖ ਵੱਖ ਸਮਾਜਿਕ ਸੰਗਠਨ ਕਿਸਾਨ ਯੂਨੀਅਨ ਨੇ ਧਰਨਾ ਦਿੱਤਾ DTO ਦਫ਼ਤਰ ਅੱਗੇ ਵੀ ਤੁਰੰਤ ਜਿਹੜੇ ਵਾਹਨ ਛੱਡੇ ਜਾਣ ਕਿਉਂਕਿ ਜੁਰਮਾਨਾ ਹੈ ਜਿਹੜਾ 5 ਤੋਂ ਲੈ ਕੇ 10,000 ਰੁਪਏ ਤੱਕ ਵਸੂਲ ਕਰਦੇ ਸੀ ਜਿਹੜਾ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੈ ਇਸੇ ਕਰਕੇ ਜੇ ਇੱਕ ਮੋਟਰਸਾਈਕਲ ਹੈ ਜੇ ਉਹਦਾ 10,000 ਰੁਪਇਆ ਵਸੂਲ ਕਰਨਗੇ ਜੁਰਮਾਨਾ ਤਾਂ 10,000 ਦਾ ਮੋਟਰਸਾਈਕਲ ਨਹੀਂ ਸੀ ਤੇ ਲੋਕਾਂ ਨੇ ਬਹੁਤਿਆਂ ਨੇ ਛੱਡੀ ਦਿੱਤੇ ਜੁਰਮਾਨਾ ਭਰਨਾ ਨੂੰ ਵੀ ਛੱਡੇ ਚੰਗੇ ਇਸ ਨੂੰ ਲੈ ਕੇ ਲੋਕ ਪਰੇਸ਼ਾਨ ਸੀ ਜਿਹਨੂੰ ਲੈ ਕੇ ਕਿਸਾਨ ਯੂਨੀਅਨ ਤੇ ਹੋਰ ਸਮਾਜਿਕ ਸੰਗਠਨਾਂ ਨੇ DTO ਦਫ਼ਤਰ ਅੱਗੇ ਧਰਨਾ ਦਿੱਤਾ ਕਿਹਾ ਕਿ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ ਜੇਕਰ ਨਾ ਇਹਨਾਂ ਨੇ ਵਹੀਕਲ ਲੋਕਾਂ ਦੇ ਵਾਪਸ ਕੀਤੇ ਜੀ ਨਹੀਂ ਇੰਨਾ 10,000 ਜੁਰਮਾਨਾ ਕਾਹਦਾ ਕਰਤਾ ਜੀ ਇਹ ਜੁਰਮਾਨਾ ਜਦੋਂ ਚਲਾਨ ਭਰਦੇ ਸੀ ਮਿਸਬਿਹੇਵ ਦਾ ਬਿਨਾਂ ਹੈਲਮਟ ਦਾ ਬਿਨਾਂ ਮਾਸਕ ਦਾ 8-10 ਚੀਜ਼ਾਂ ਕਰ ਦਿੰਦੇ ਸੀ ਤੇ ਜੁਰਮਾਨਾ ਜਿਹੜਾ ਇੰਨਾ ਬਣਾ ਦਿੰਦੇ ਸੀ ਬਿਨਾਂ ਵਿਦਆਊਟ RC ਤੋਂ ਹੋਰ ਤੋਂ ਤਾਂ ਜੁਰਮਾਨਾ ਹੀ ਇੰਨਾ ਬਣ ਜਾਂਦਾ ਸੀਗਾ ਇਸ ਕਰਕੇ ਪੁਲਿਸ ਨੇ ਕੋਈ ਕੱਚ ਛੱਡੀ ਨਹੀਂ ਜੁਰਮਾਨਾ ਵੀ ਵੱਧੋ ਵੱਧ ਹੋਵੇ ਇਸ ਕਰਕੇ ਜੁਰਮਾਨਾ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਸੀ ਜਿਹੜਾ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੈ ਉਹਨੇ ਦਾ ਵਹੀਕਲ ਨਹੀਂ ਸੀ ਜਿੰਨੇ ਦਾ ਜੁਰਮਾਨਾ ਹੋ ਰਿਹਾ ਜੀ ਤੋ ਪੁਲਿਸ ਦਾ ਕੀ ਕਹਿਣਾ ਤੁਹਾਡੇ SSP ਸਾਹਿਬ ਦਾ ਇਸ ਮਾਮਲੇ ਤੇ ਕੀ ਕਹਿਣਾ ਵੀ ਕਿਉਂ ਇੰਨਾ ਕਿਉਂ ਕੀਤਾ ਜਾ ਰਿਹਾ ਤੇ ਕਿਸਾਨ ਯੂਨੀਅਨ ਦਾ ਕੀ ਆਖੇ ਲੱਗ ਜੇਗੀ ਪੁਲਿਸ ਜੇ ਧਰਨਾ ਦਿੱਤਾ ਤਾਂ ਪੁਲਿਸ ਨੇ ਕਿਹਾ ਵੀ ਹੁਣ ਸਾਡੇ ਜਦੋਂ ਜਿਹੜੇ ਚਲਾਨ ਹੀ ਕੱਢ ਗਏ ਹੁਣ ਸਾਡੀ ਬਸ ਤੋਂ ਬਾਹਰ ਹੈ ਹੁਣ ਤਾਂ DTO ਦਫ਼ਤਰ ਵਾਲੇ ਜਾਂ ਕੋਰਟ ਦੇਖੂਗੇ ਹੁਣ ਤੇ ਉਹਨਾਂ ਨੇ ਇਹਨਾਂ ਨੂੰ ਮਿੱਠੀ ਗੋਲੀ ਜ਼ਰੂਰ ਦਿੱਤੀ ਹੈ ਤੇ DTO ਨੇ ਆ ਕੇ ਇਕੱਠ 'ਚ ਕਹਿਤਾ ਵੀ ਅਸੀਂ ਘੱਟੋ ਘੱਟ ਜੁਰਮਾਨੇ ਕਰਾਂਗੇ ਪਰ ਕਹਿਣ ਦੇ ਬਾਵਜੂਦ ਵੀ ਹਜੇ ਤੱਕ ਇੱਕ ਵਹੀਕਲ ਹੈ ਜਿਹੜਾ ਘੱਟ ਜੁਰਮਾਨੇ ਨਾਲ ਰਿਲੀਜ਼ ਨਹੀਂ ਕੀਤਾ ਸਥਿਤੀ ਜਿਉਂ ਦੀ ਤਿਉਂ ਹੈ ਇਹਦੇ ਕਰਕੇ ਕੋਈ ਖਾਸ ਅਸਰ ਹੈ ਜਿਹੜਾ ਇਹਨਾਂ ਧਰਨਿਆਂ ਦਾ ਨਹੀਂ ਹੋ ਰਿਹਾ ਜੀ ਤੇ ਕੋਰੋਨਾ ਦੀ ਕੀ ਸਥਿਤੀ ਹੈ ਜੀ ਕੋਰੋਨਾ ਨੂੰ ਮਾਨਸਾ ਨੂੰ 13 ਦਿਨ ਹੋ ਗਏ ਸੀ ਜੀ ਮੁਕਤ ਹੋਏ ਨੂੰ ਇਸ ਤੋਂ ਬਾਅਦ ਅੱਜ 2 ਨਵੇਂ ਜਿਹੜੇ ਕੋਰੋਨਾ ਪੋਜ਼ਿਟਿਵ ਆਏ ਆ ਮਾਨਸਾ ਜ਼ਿਲ੍ਹੇ ਦਾ ਸੰਤੂਲਗੜ੍ਹ ਦਾ ਪਿੰਡ ਹੈ ਝੰਡਾ ਕਲਾਂ ਜਿੱਥੋਂ ਦੇ ਇੱਕ ਦੰਪਤੀ ਹੈ ਜੋੜਾ ਹੈਗਾ 2 ਤੇ ਉਹ ਦਿੱਲੀ ਤੋਂ ਆਏ ਸੀ ਉਹਨਾਂ ਦਾ ਜਦੋਂ ਟੈਸਟ ਕੀਤਾ ਤਾਂ ਉਹਨਾਂ ਦਾ ਕੋਰੋਨਾ ਪੋਜ਼ਿਟਿਵ ਆਇਆ ਉਹਨਾਂ ਨੂੰ ਹੁਣੀ ਮਾਨਸਾ ਦੇ ਸਿਵਲ ਹਸਪਤਾਲ ਚ ਇਲਾਜ ਲਈ ਲਿਆਂਦਾ ਕੁੱਲ ਗਿਣਤੀ 33 ਹੋ ਗਈ 35 ਹੋ ਗਈ ਜਿਨ੍ਹਾਂ ਚੋਂ 33 ਨੂੰ ਛੁੱਟੀ ਦਿੱਤੀ ਜਾ ਚੁੱਕੀ ਹੈ ਤੇ 5 ਐਕਟਿਵ ਕੇਸ ਹੈ ਉਹਨਾਂ ਦਾ ਇਲਾਜ ਚੱਲ ਰਿਹਾ ਕਿਤੇ ਨਾ ਕਿਤੇ ਮਾਨਸਾ ਵਾਸਤੇ ਸਥਿਤੀ ਹੈ ਜਿਹੜੀ ਇਹ ਗੰਭੀਰ ਹੈ ਕਿਉਂਕਿ ਫਿਰ ਤੋਂ ਜਿਹੜੀ ਕੋਰੋਨਾ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਤੇ ਮੌਸਮ ਵਗੈਰਾ ਤੇ ਝੋਨੇ ਲਈ ਜਿਵੇਂ ਬਰਨਾਲੇ ਵਾਲੇ ਤਾਂ ਕਿਸਾਨ ਆਪ ਜਾ ਕੇ ਮਜ਼ਦੂਰ ਲਏ ਆ ਜੀ ਉੱਧਰੋਂ ਉਹਨਾਂ ਦੇ ਪਿੰਡਾਂ ਤੋਂ ਤੇ ਤੁਹਾਡੇ ਕੀ ਸਥਿਤੀ ਹੈ ਇੱਥੇ ਹੱਥਾਂ ਨਾਲ ਕਿੰਨਾ ਕੁ ਝੋਨਾ ਲੱਗੂਗਾ ਤੇ ਦੂਸਰੀ ਗੱਲ ਕਰੀਏ ਤਾਂ ਬਿਜਾਈ ਕਿੰਨੀ ਖੋ ਚੁੱਕੀ ਹੈ ਜੀ ਦੇਖੋ ਜਿਹੜੀ ਮਸ਼ੀਨਾਂ ਵਾਲੀ ਬਿਜਾਈ ਹੈ ਜੀ ਮਾਨਸਾ ਜ਼ਿਲ੍ਹੇ 'ਚ ਕਦੂਕਾਂ ਨੂੰ ਛੱਡ ਕੇ ਬਹੁਤੀ ਬਿਜਾਈ ਨਹੀਂ ਹੋਈ ਤੇ ਹੁਣ ਜਿਹੜੇ ਲੋਕ 1-2 ਦਿਨਾਂ ਦੇ ਕੱਦੂ ਕਰਨੇ ਸ਼ੁਰੂ ਕੀਤੇ ਪਰ ਮਾਨਸਾ ਜ਼ਿਲ੍ਹੇ 'ਚ ਬਿਜਾਈ ਅਜੇ ਸ਼ੁਰੂ ਨਹੀਂ ਹੋਈ ਤੇ ਲੱਗਦਾ ਆਉਣ ਵਾਲੇ ਦਿਨਾਂ 'ਚ ਸ਼ੁਰੂਆਤ ਹੋਊਗੀ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਮਜ਼ਦੂਰਾਂ ਦੀ ਮਾਨਸਾ ਜ਼ਿਲ੍ਹੇ 'ਚ ਹਾਲੇ ਤੱਕ ਦਾ ਕਿੱਲਤ ਹੈ ਕੱਲ੍ਹ ਨੂੰ ਕਿਸਾਨ ਮਜ਼ਦੂਰਾਂ ਨੂੰ ਬਾਹਰੋਂ ਲੈ ਆਉਣ ਉਸ ਸਥਿਤੀ ਦਾ ਹਜੇ ਪਤਾ ਨਹੀਂ ਪਰ ਫਿਲਹਾਲ ਹੈ ਜਿਹੜੀ ਸਥਿਤੀ ਪਹਿਲਾਂ ਵਰਗੀ ਮਾਨਸਾ 'ਚ ਬਣੀ ਹੋਈ ਹੈ ਜੀ ਸੋ ਲੇਬਰ ਮਿਲਣੀ ਸ਼ੁਰੂ ਹੋ ਗਈ ਹੈ ਕੱਦੂ ਤਾਂ ਕਰਤੇ ਸ਼ੁਰੂ ਕਰਤੇ ਨਾਲ ਦੀ ਨਾਲ ਲਾਉਣਾ ਵੀ ਹੁਣ ਦਾ ਜੀ ਤੇ ਹੋਰ ਕੀ ਹਾਲਾਤ ਨੇ ਜੀ ਇੱਕ ਸਵਰਨ ਜੀ ਹੋਰ ਗੱਲ ਦੱਸਣਾ ਚਾਹਾਂਗਾ ਮਾਨਸਾ ਜ਼ਿਲ੍ਹੇ ਦਾ ਪਿੰਡ ਪਖੜਿਆਲ ਹੈ ਜਿੱਥੇ ਦੀ ਪੂਰੀ ਪੰਚਾਇਤ ਨੂੰ ਫੜ ਕੇ ਅੰਦਰ ਦੇ ਦਿੱਤਾ ਜਿਹਦੇ 'ਚ ਸਰਪੰਚ ਹੈ ਜਿਹੜੀ ਮੌਜੂਦਾ ਸਰਪੰਚ ਹੈ ਉਹ ਗਰਭਵਤੀ ਹੈ ਅੱਛਾ ਉਹ ਕਿਉਂ ਜੀ
53 ਹੋ ਗਈ ਉਹਨਾਂ ਚ ਉਹ ਬੰਦੇ ਪਾ ਤੇ ਜਿਹਨਾਂ ਕੋਲ 5-5-6 ਕਿੱਲੇ ਤੇ ਆਲੀਸ਼ਾਨ ਕੋਠੀਆਂ ਬਣੀਆਂ ਨੇ। ਇਹਦਾ ਸਰਪੰਚ ਨੇ ਵਿਰੋਧ ਕੀਤਾ। ਸਰਪੰਚ ਕਹਿੰਦਾ ਵੀ ਮੈਂ ਉਸ ਮਤੇ ਤੇ ਸਾਈਨ ਨਹੀਂ ਕਰੂੰਗੀ, ਜਿਹੜੀਆਂ ਧਨਾਡਾਂ ਨੂੰ ਪਲਾਟ ਦੇਉਂਗੇ, ਗਰੀਬ ਲੋਕਾਂ ਨੂੰ ਪਲਾਟ ਦੇਉਂਗੇ ਤਾਂ ਮੈਂ ਸਾਈਨ ਕਰੂੰਗਾ। ਅੱਛਾ, ਇਸ ਗੱਲ ਨੂੰ ਲੈ ਕੇ ਉਹਨਾਂ ਨੇ DDPO ਦਫ਼ਤਰ ਬੁਢਲਾ ਦੇ ਬੁਲਾਏ, ਜਿੱਥੇ ਇਹ ਦੋਸ਼ ਲਾਤਾ ਕਿ ਇਹ ਮੇਰੇ ਨਾਲ ਦੁਰਵਿਵਹਾਰ ਕਰਦੀ ਹੈ। ਪੂਰੀ ਦੀ ਪੂਰੀ ਪੰਚਾਇਤ ਫੜ ਕੇ ਉਹਨੇ ਥਾਣੇ ਬੰਦ ਕਰਾਤੀ। ਪਿੰਡ ਵਾਲੇ ਨੇ ਧਰਨਾ ਪ੍ਰਦਰਸ਼ਨ ਕੀਤਾ ਪਰ ਕੋਈ ਅਸਰ ਨਹੀਂ ਹੋਇਆ। ਲਗਾਤਾਰ ਪਿੰਡ ਵਾਲੇ ਮੰਗ ਕਰ ਰਹੇ ਹੈ ਕਿ ਇੱਕ ਜਿਹੜਾ ਕਾਂਗਰਸੀ ਹੈ ਬੁਲਾਡੇ ਦਾ ਜਿਹੜਾ ਹਾਰਿਆ ਹੋਇਆ, ਇਹ ਉਹਦੇ ਲਈ ਜ਼ਿੰਮੇਵਾਰ ਹੈ ਕਿਉਂਕਿ ਉਹਨੇ ਉਸ ਦੇ ਬੰਦਿਆਂ ਨੇ ਲੱਖਾਂ ਰੁਪਏ ਲੋਕਾਂ ਤੋਂ ਵਸੂਲ ਰੱਖੀ ਹੈ ਵੱਖ ਵੱਖ ਪਿੰਡਾਂ ਚ ਪਲਾਟ ਦੇਣ ਦੇ। ਇਹ ਜਿਹੜੀ ਸਥਿਤੀ ਹੈ ਮਾਨਸਾ ਜ਼ਿਲ੍ਹੇ ਲਈ ਖਤਰਨਾਕ ਹੈ, ਕਿਉਂਕਿ ਜੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਥਾਣੇ ਬੰਦ ਕਰਾਉਣ ਲੱਗ ਗਏ ਅਧਿਕਾਰੀ ਤਾਂ ਆਮ ਲੋਕਾਂ ਦਾ ਤੁਸੀਂ ਸਮਝ ਸਕਦੇ ਹੋ ਕੀ। ਬਿਲਕੁਲ, ਇਹ ਤਾਂ ਬੜੀ ਤਕੜੀ ਗੱਲ ਹੈ ਜੀ, ਸਾਰੀ ਦੀ ਸਾਰੀ ਪੰਚਾਇਤ ਹੀ ਥਾਣੇ ਡੱਕ ਦੇਣੀ ਹੈ ਜੀ, ਬਹੁਤ ਮਾੜੀ ਗੱਲ ਹੈ। ਪੰਚਾਇਤ ਤਾਂ ਲੋਕਾਂ ਦੇ ਫੈਸਲੇ ਕਰਾਉਂਦੀ ਹੈ ਜੀ, ਹੈ ਜੀ। ਮਿਹਰਬਾਨੀ, ਮਿਹਰਬਾਨੀ, ਧੰਨਵਾਦ ਜੀ ਤੁਹਾਡਾ। ਅਤੇ ਅਮਨਦੀਪ ਗੋਸਲ ਜੀ ਸਾਡੇ ਨਾਲ ਬਠਿੰਡੇ ਜੀ, ਅਤੇ ਕੀ ਹਾਲ ਹੈ ਜੀ ਅਮਨਦੀਪ ਜੀ? ਸਭ ਤੋਂ ਪਹਿਲਾਂ ਬਠਿੰਡੇ ਦੀ ਸਥਿਤੀ ਜਾਣੀਏ ਤਾਂ ਇੱਕ ਕਹਿੰਦੇ ਹਸਪਤਾਲ ਹੈ ਜੀ, ਦੇ ਥੋੜ੍ਹੇ ਦਿਨ ਪਹਿਲਾਂ ਹੀ ਉੱਥੇ ਧਰਨਾ ਮੁਜ਼ਾਹਰਾ ਹੋਇਆ ਸੀਗਾ ਕਿ ਇਸ ਹਸਪਤਾਲ ਦੇ ਵਿੱਚ ਕਹਿੰਦੇ ਪੱਥਰੀ ਦਾ ਆਪਰੇਸ਼ਨ ਕਰਾਉਣ ਆਏ ਅਤੇ ਡਾਕਟਰ ਨੇ ਵਿਚਾਰੇ ਗਰੀਬ ਦੀ ਔਰਤ ਦੀ ਮੌਤ ਹੀ ਹੋ ਗਈ, ਇਹੋ ਜਿਹਾ ਆਪਰੇਸ਼ਨ ਕੀਤਾ। ਅਤੇ ਅੱਜ ਕਹਿੰਦੇ ਸਰਸੇ ਤੋਂ ਪੁਲਿਸ ਆਈ ਹੈ, ਉਹਨਾਂ ਨੇ ਇਹਨਾਂ ਨੂੰ ਸੈਕਸ ਡਿਟਰਮੀਨੇਸ਼ਨ ਜਿਹਨੂੰ ਕਹਿੰਦੇ ਭਰੂਣ ਦਾ ਟੈਸਟ ਕਰਨ ਦੇ ਚੱਕਰ ਦੇ ਵਿੱਚ ਡੁੱਕ ਲਿਆ ਜੀ। ਜੀ ਬਿਲਕੁਲ ਦਾਨਿਆਲ ਸਾਹਿਬ, ਇਹ ਜਿਹੜਾ ਹੋਸਪਿਟਲ ਹੈ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੈ, ਕੋਈ ਪਹਿਲਾ ਮਾਮਲਾ ਨਹੀਂ ਹੈਗਾ। ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਆਪਾਂ ਕਹਿ ਸਕਦੇ ਜਿਹੜਾ ਚਰਚਾ ਦਾ ਵਿਸ਼ਾ ਹੈ ਦਰਾਨੀ ਹੋਸਪਿਟਲ ਬਠਿੰਡਾ ਦਾ ਇਹ। ਤੇ ਜਿਹੜਾ ਇਹ ਮਾਮਲਾ ਅੱਜ ਤਾਜ਼ਾ ਸੁਬਾਹ ਕਰੀਬ 8 ਵਜੇ ਦੇ ਕਰੀਬ ਜਿਹੜੀ ਹੈ ਹਰਿਆਣਾ ਪੁਲਿਸ ਨੇ ਰੇਡ ਕੀਤੀ ਹੈ ਦਰਾਨੀ ਹੋਸਪਿਟਲ ਦੇ ਵਿੱਚ, ਨਾਲ ਉਹਨਾਂ ਦੇ ਹਿਰਾਸਤ ਦੇ ਵਿੱਚ ਲਏ ਹੋਏ ਲੋਕ ਸੀ ਜਿਨ੍ਹਾਂ ਨੇ ਬਕਾਇਦਾ ਹੋਸਪਿਟਲ ਦੀ ਸ਼ਨਾਖਤ ਕੀਤੀ ਹੈ ਵੀ ਅਸੀਂ ਇੱਥੇ ਆ ਕੇ ਲਿੰਗ ਤੇ ਨਿਰਧਾਰਤ ਜਿਹੜੇ ਟੈਸਟ ਸੀ ਉਹ ਕਰਵਾਉਂਦੇ ਸੀਗੇ ਜੀ। ਤੇ ਪਰ ਫਿਲਹਾਲ ਡਾਕਟਰ ਵੱਲੋਂ ਇਹ ਕਹਿ ਕੇ ਆਪਣੇ ਬਿਆਨਾਂ ਤੋਂ ਜਿਹੜਾ ਹੈਗਾ ਮੁਕਰਿਆ ਜਾ ਰਿਹਾ ਵੀ ਮੇਰੇ ਕੋਲ ਤਾਂ ਅਲਟਰਾਸਾਊਂਡ ਮਸ਼ੀਨ ਹੀ ਨਹੀਂ ਹੈਗੀ, ਪਰ ਜਿਹੜੇ ਉੱਥੇ ਲੋਕ ਨੇ ਜਿਹੜੇ ਲੋਕ ਉੱਥੇ ਕੰਮ ਕਰ ਰਹੇ ਉਹਨਾਂ ਦੇ ਵੀ ਕੁਛ ਨਾਮ ਆ ਰਹੇ ਨੇ ਜਿਹੜੇ ਜਿਹੜੇ ਰੈਕਟ ਦੇ ਵਿੱਚ ਸ਼ਾਮਿਲ ਨੇ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈਗਾ, ਇਸ ਤੋਂ ਪਹਿਲਾਂ ਜਿਹੜਾ ਹਰਿਆਣੇ ਦੇ ਮਾਮਲਾ ਜਿਹੜਾ ਸੀਗਾ ਲਿੰਗ ਨਿਰਧਾਰਤ ਦਾ ਮੋਗੇ ਜਾ ਕੇ ਜੁੜਦਾ ਰਿਹਾ, ਮੋਗੇ ਕੋਟਕਪੂਰੇ ਦੇ ਵਿੱਚ ਵੀ ਜੁੜਦਾ ਰਿਹਾ। ਉਹ ਤਾਂ ਕੋਟਕਪੂਰੇ ਵਾਲਾ ਤਾਂ ਡਾਕਟਰ ਇੰਨਾ ਮਜ਼ਬੂਤ ਸੀ ਉਹਨੇ ਪੱਤਰਕਾਰ ਤੇ ਉਲਟਾ ਪਰਚਾ ਕਰਵਾਤਾ। ਜੀ ਬਿਲਕੁਲ ਬਿਲਕੁਲ, ਇਹ ਕੋਈ ਪਹਿਲਾ ਮਾਮਲਾ ਨੀ, ਹਰਿਆਣਾ ਤੋਂ ਆ ਕੇ ਪੰਜਾਬ ਦੇ ਜਿਹੜੇ ਟੈਸਟ ਕਰਵਾਏ ਜਾ ਰਹੇ ਨੇ ਲਿੰਗ ਨਿਰਧਾਰਤ ਦੇ ਟੈਸਟ ਕੀਤੇ ਜਾ ਰਹੇ ਨੇ। ਇਹ ਬੜਾ ਜਿਹੜਾ ਹੈਗਾ ਗੰਭੀਰ ਮਸਲਾ ਨੂੰ ਇਸ ਬਾਰੇ ਜਿਹੜਾ ਹੈਗਾ ਸੁਚੇਤ ਹੋਣ ਦੀ ਲੋੜ ਹੈ। ਜਿਹੜਾ ਮੁੰਡਾ ਕੁੜੀ ਦਾ ਫਰਕ ਵਾਲਾ ਮਾਮਲਾ ਹੈ, ਇਹ ਹੁਣ ਗੰਭੀਰ ਰੂਪ ਲੈਂਦਾ ਰਿਹਾ, ਲੋਕ ਹੱਥੀ ਕਤਲ ਕਰਵਾ ਰਹੇ ਨੇ ਆਪਦੇ ਬੱਚਿਆਂ ਨੂੰ ਤੇ ਫਿਰ ਕੰਮ ਸ਼ੁਰੂ ਹੋ ਗਿਆ ਦੁਬਾਰਾ ਤੋਂ। ਅਜਿਹੇ ਲੋਕ ਬੇਕਿਰਕ ਲੋਕ ਨੇ ਜਿਹੜੇ ਹੈਗੇ ਚੰਦ ਪੈਸਿਆਂ ਲਈ ਜਿਹੜੇ ਹੈਗੇ ਆ ਉਸ ਬੱਚੇ ਦਾ ਕਤਲ ਕਰ ਰਿਹਾ ਜਿਹਨੇ ਹਲੇ ਦੁੱਖ ਦੁਨੀਆ ਵੀ ਨੀ ਦੇਖੀ ਹੁੰਦੀ। ਕਿੰਨੇ ਪੈਸੇ ਲੈਂਦਾ ਸੀਗਾ ਜੀ, ਕੋਈ ਪਤਾ ਲੱਗਿਆ ਕਿੰਨੇ ਕ ਪੈਸੇ ਲੈਂਦਾ ਸੀ? ਦੇਖੋ ਫਿਲਹਾਲ ਜਿਹੜੇ ਜਿਹੜੇ ਲੋਕ ਪੁਲਿਸ ਹਿਰਾਸਤ ਚ ਸੀਗੇ ਜਿਹਨਾਂ ਨੂੰ ਹਰਿਆਣਾ ਪੁਲਿਸ ਨਾਲ ਲੈ ਕੇ ਆਏ ਸੀ ਉਹਨਾਂ ਵੱਲੋਂ ਜਿਹੜਾ ਹੈਗਾ 40-45 ਹਜ਼ਾਰ ਰੁਪਏ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ, 40-45 ਹਜ਼ਾਰ ਰੁਪਇਆ ਲੈਂਦੇ ਸੀਗੇ ਚੈੱਕ ਕਰਵਾਉਣ ਵਾਲੇ ਤੋਂ, ਤੇ ਅੱਗੇ ਜਿਹੜਾ ਉਹ 30-35 ਹਜ਼ਾਰ ਰੁਪਇਆ ਅੱਗੇ ਉਹ ਡਾਕਟਰ ਨੂੰ ਦਿੰਦੇ ਸੀ। ਅੱਛਾ, ਅਬੋਰਸ਼ਨ ਵੀ ਕਰਦਾ ਸੀ ਡਾਕਟਰ ਇਹ? ਦੇਖੋ ਫਿਲਹਾਲ ਜਿਹੜਾ ਹੈਗਾ ਇਹ ਜਾਂਚ ਜਾਰੀ ਹੈ, ਜਿਹੜਾ ਸਰਸੇ ਦੇ ਸਿਵਲ ਸਰਜਨ ਨੇ ਉਹਨਾਂ ਵੱਲੋਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਸਾਰਾ ਜਿਹੜਾ ਹੈਗਾ, ਪਰ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇਸ ਚੀਜ਼ ਦੇ ਸਬੂਤ ਨੇ ਵੀ ਇਹ ਕਿਤੇ ਨਾ ਕਿਤੇ ਹੋਸਪਿਟਲ ਇਹਨਾਂ ਨਾਲ ਜੁੜਿਆ ਹੈ। ਤੇ ਬੜਾ ਸਖ਼ਤ ਜਿਹੜਾ ਹੈਗਾ ਉਹਨਾਂ ਦਾ ਰਵੱਈਆ ਅੱਜ ਦੇਖਣ ਨੂੰ ਮਿਲਿਆ, ਉਹਨਾਂ ਵੱਲੋਂ ਲਾਗ ਜਿਹੜਾ ਹੈਗਾ ਇੱਕ ਟਿੱਪਣੀ ਵੀ ਆਪਾਂ ਕਹਿ ਸਕਦੇ ਕੀਤੀ ਗਈ ਹੈ ਵੀ ਪੰਜਾਬ ਲਈ ਬੜੀ ਇਹ ਮਦਭਾਗੀ ਗੱਲ ਹੈ ਵੀ ਹਰਿਆਣੇ ਦੇ ਜਿਹੜੇ ਲੜਕੀਆਂ ਦਾ ਕੁੱਖ ਵਿੱਚ ਪੜੀਆਂ ਲੜਕੀਆਂ ਦਾ ਕਤਲ ਦਾ ਜਿਹੜਾ ਗੜਾ ਉਹ ਪੰਜਾਬ ਬਣ ਪੰਜਾਬ ਪੁੱਟਾ। ਪਹਿਲਾਂ ਗੰਗਾਨਗਰ ਹੁੰਦਾ ਸੀ ਕਿਸੇ ਟਾਈਮ, ਅਸੀਂ ਜਦੋਂ ਇਹ ਨਵੀਆਂ ਮਸ਼ੀਨਾਂ ਸ਼ੁਰੂ ਹੋਈਆਂ ਉਦੋਂ ਇਹ ਪੜ੍ਹਦੇ ਹੁੰਦੇ ਸੀ, ਕੰਧਾਂ ਦੀਆਂ ਕੰਧਾਂ ਲਿਖੀਆਂ ਪਈਆਂ ਹੁੰਦੀਆਂ ਸੀ। ਮੈਨੂੰ ਇੱਕ ਗੱਲ ਹੈ 82-83 ਦੀ ਕਿ ਜਾਣੋ ਮੁੰਡਾ ਜਾਂ ਕੁੜੀ ਫਲਾਨਾ ਹਸਪਤਾਲ ਗੰਗਾਨਗਰ,
हाँ जी हुण हिसाब लो लो भी बठिंडा इस गल का हो गया। बठिंडे दे विच मैनू इन्ना पता कि लुके छिपे काम बहुत हो रहा। वाकई तुहाडे वाली गल है कि राजस्थान तो गंगानगर तो इन्हां ने उत्थे आर एम पी डाक्टर छड्डे ने, दाइयां छड्डियां, होर काम करन वाले जिहड़े ने सेहत विभाग, जिहड़े माइक्रो सेहत विभाग कर्मचारी आ उन्हां नाल राबता कायम है। तो इत्थों तक भी पता चलिया कि इन्हां कोल पोर्टेबल अल्ट्रासाउंड मशीनां हुंदियां कि कच्छ दे विच दे के एक किताब वांगू लंघ जांदे ने इह जे कि पता लगे जी। बिलकुल मैं तुम दसना चाहना पिछे जो एक मामला सामने आया जी, हरियाणा पुलिस ने एक रैकेट जिहड़ा हैगा फ्लैश कीता सीगा, ट्रैक कीता सी अपना पंजाब नाल संबंधित सी, उन्होंने एक छोटी जी वैन दे विच अल्ट्रासाउंड मशीन फिट कीती हुई सी। अच्छा ओ आप पहुंच करदे सीगे, सिर्फ ओ गाहक ने अपनी लोकेशन दसनी सी, उन्हां कोले जांदे सीगे ओ टेस्ट करके उन्हां तों पैसे लैंदे सी ते अपना अगला रास्ता देख लैंदे सीगे। इह बड़ा गंभीर मुद्दा है। देखो जिहड़ा डॉक्टरी पेशा है जी, उस पेशे दे उत्ते इह चीजां कलंक ने। इहनूं आपां अहमदगढ़ मंडी दा वी इक बहुत वड्डा हस्पताल हैगा जी, उत्थे वी जिहड़ा हैगा सिर्फ ते सिर्फ इही काम हुंदा है। एंड ओह चीज़ एक गल मैनूं पता चलदा सी क्योंकि मेरी लीड उत्थे, हुण तुसीं सुणो कि रेडियो 'च बिजी रहण करके मैं नहीं उन्ना उस चीज़ नूं फॉलो कर सकदा कि जे डे एंड नाइट चैनल वेले जां इंडिया टीवी वेले तां उदों तां पहुँच जाए ਸੀਗਾ, ਸਮਾਂ ਹੁੰਦਾ ਸੀ। ਉੱਥੇ ਕਹਾਣੀ ਕੀ ਹੈ ਕਿ ਜਦੋਂ ਬੰਦੇ ਨਾਲ ਗਾਹਕ ਨਾਲ ਜਿਹੜੇ ਵੀ ਆਉਣਾ ਉਹਨੂੰ ਨਹਿਰ ਦੇ ਉੱਤੇ ਉਹਨਾਂ ਨੂੰ ਆਪਦੀ ਗੱਡੀ 'ਚ ਮਰਸਡੀਜ਼ ਗੱਡੀਆਂ ਰੱਖੀਆਂ ਹੋਈਆਂ ਡਾਕਟਰ ਨੇ, ਉਹਨੇ ਉਹ ਗੱਡੀਆਂ ਦੇ ਵਿੱਚ ਵੱਡੀਆਂ ਗੱਡੀਆਂ 'ਚ ਬਿਠਾ ਕੇ ਲਿਆਉਂਦੇ ਨੇ, ਅੱਖਾਂ ਬੰਨ ਦਿੱਤੀਆਂ ਜਾਂਦੀਆਂ ਨੇ, ਹਸਪਤਾਲ 'ਚ ਲਿਆ ਕੇ ਉਹਦਾ ਟੈਸਟ ਕਰਕੇ ਉਹਨੂੰ ਉੱਥੇ ਹੀ ਵਾਪਸ ਛੱਡਿਆ ਜਾਂਦਾ ਵੀ ਪਤਾ ਹੀ ਨਾ ਲੱਗੇ ਕਿੱਥੇ। ਜੀ ਬਿਲਕੁਲ, ਇਹ ਇਕੱਲਾ ਇਹ ਆਪਾਂ ਕਹੀ ਕਹਿੰਦੇ ਡਾਕਟਰ ਇਨਵੋਲਵ ਨੀ ਹੈਗੇ ਪਿੰਡਾਂ ਦੇ, ਜਿਹੜੇ ਤੁਸੀਂ ਆਰ ਐਮ ਪੀ ਡਾਕਟਰ ਦੀ ਗੱਲ ਕੀਤੀ, ਇਕੱਲੇ ਆਰ ਐਮ ਪੀ ਡਾਕਟਰ ਵੀ ਇਨਵੋਲਵ ਨੀ, ਇਹਨਾਂ ਦੇ ਵਿੱਚ ਕਈ ਸਰਕਾਰੀ ਗੈਰ ਸਰਕਾਰੀ ਸਿਹਤ ਵਿਭਾਗ ਨਾਲ ਜੁੜੇ ਹੋਏ ਅਜਿਹੇ ਲੋਕ ਨੇ ਜੋ ਇਹਨਾਂ ਅਜਿਹੇ ਲੋਕਾਂ ਦੀ ਦਸ ਪਾਉਂਦੇ ਨੇ ਤੇ ਇਹ ਦਸ ਪਾਉਣ ਬਦਲੇ ਮੋਟਾ ਕਮਿਸ਼ਨ 10 to 15,000 ਰੁਪਇਆ ਉਹ ਲੈਂਦੇ ਨੇ ਤੇ ਡਾਕਟਰ ਵੱਲੋਂ ਮਹੀਨੇ ਦੀ ਮਹੀਨੇ ਜਿਹੜਾ ਹੈਗਾ ਵੀ 1 to 30 ਦਿਨਾਂ 30 ਤਰੀਕ ਤੱਕ ਜਿਹੜਾ ਹੈਗਾ ਉਹਨਾਂ ਦਾ ਹਿਸਾਬ ਕਿਤਾਬ ਕਰਕੇ ਉਹਨਾਂ ਨੂੰ ਮੋਟੀਆਂ ਰਕਮਾਂ ਦਿੱਤੀਆਂ ਜਾਂਦੀਆਂ ਨੇ ਵੀ ਫਲਾਣੇ ਜਿਹੜਾ ਹੈਗਾ ਬੰਦੇ ਨੇ ਇੰਨੇ ਪੇਸ਼ੈਂਟ ਮੇਰੇ ਕੋਲੇ ਭੇਜੀ ਉਹਦਾ ਇੰਨਾ ਕਮਿਸ਼ਨ ਆ। ਬਕਾਇਦਾ ਕਿ ਡਾਇਰੀਜ਼ ਆਪਾਂ ਕਹਿ ਦਿੰਦੇ ਹਾਂ ਵੀ ਲਾਈਆਂ ਹੋਈਆਂ ਨੇ ਜੀ, ਤੇ ਇੰਨੇ ਵੱਡੀ ਪੱਧਰ ਤੇ ਜਿਹੜੇ ਲੋਕ ਨੇ ਸਰਗਰਮ ਨੇ ਤੇ ਇਸ ਤਰ੍ਹਾਂ ਜਿਹੜਾ ਹੈਗਾ ਕਿ ਪਾਪ ਦਾ ਕਾਰੋਬਾਰ ਆਪਾਂ ਕਹਿ ਸਕਦੇ ਹਾਂ ਇਹ ਕਰ ਰਹੇ ਨੇ। ਬਿਲਕੁਲ, ਇੱਕ ਕਾਲ ਲੈ ਲਈਏ ਜੀ ਫਿਰ ਆਪਾਂ ਅੱਗੇ ਚੱਲਦੇ ਹਾਂ। ਸਤਿ ਸ੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ 94.64 ਤੇ ਜੀ। ਸਤਿ ਸ੍ਰੀ ਅਕਾਲ ਭਾਈ, ਮੈਂ ਸੁੰਦਰ ਸਿੰਘ ਮਾਨ ਬੋਲਦਾ ਜੀ ਮੋਰਦੇ। ਹਾਂਜੀ ਹਾਂਜੀ ਮਾਨ ਸਾਹਿਬ। ਭਾਜੀ ਮੈਂ ਇੱਕ, ਚਲੋ ਤੁਹਾਡਾ ਵੈਸੇ ਵਿਸ਼ਾ ਤਾਂ ਭਾਈ ਸਾਹਿਬ ਨਾਲ ਹੋਰ ਚੱਲ ਰਿਹਾ, ਪਹਿਲਾਂ ਮੈਂ ਸਤਿ ਸ੍ਰੀ ਅਕਾਲ ਬੋਲਾਂ ਤੁਹਾਨੂੰ ਸਾਰਿਆਂ ਨੂੰ ਜੀ ਜੀ ਸਤਿ ਸ੍ਰੀ ਅਕਾਲ ਭਾਈ ਜੀ। ਇੱਕ ਜਿਹੜੀ ਅੱਜ ਕੱਲ ਸਭ ਤੋਂ ਵੱਡੀ ਪ੍ਰੋਬਲਮ ਚੱਲ ਰਹੀ ਹੈ ਵੀ ਜੱਟਾਂ ਦੇ ਵੀ ਆਹ ਪ੍ਰੋਬਲਮ ਆ ਰਹੀ, ਜੱਟਾਂ ਦੀ ਜੋ ਵੀ ਗੌਰਮੈਂਟ ਨੇ ਨਿਰਧਾਰਿਤ ਕੀਤਾ। ਮੈਂ ਇਕਨੋਮਿਕਸ ਦਾ ਸਟੂਡੈਂਟ ਰਿਹਾ, ਮੈਂ ਬੀ ਕੌਮ ਦਾ ਸਟੂਡੈਂਟ ਰਿਹਾ ਹਾਂ। ਮੈਨੂੰ ਇਹ ਪਤਾ ਹੈ ਪ੍ਰਾਈਸ ਆਲਵੇਜ਼ ਡਿਪੈਂਡ ਔਨ ਡਿਮਾਂਡ ਐਂਡ ਸਪਲਾਈ। ਜਿਹੜਾ ਸਾਡਾ ਸਿਸਟਮ ਆ, ਸਾਡੇ ਜੱਟ ਕਿਉਂ 60,000 ਕਿੱਲੇ ਦੇ ਜਮੀਨ ਕੋਈ ਲੈਂਦਾ ਵਿਚਾਰਾ ਕੰਪੀਟੀਸ਼ਨ ਚ ਆ ਗਿਆ ਤੇ ਤੁਸੀਂ ਉਹਦਾ ਗੱਲ ਨਾ ਘੋਟੋ, ਕੋਈ ਗੱਲ ਨੀ, ਆਪਾਂ 2-4 ਹਜ਼ਾਰ ਰੁਪਏ ਨਾਲ ਕੋਈ ਲੰਮਾ ਚੌੜਾ ਫਰਕ ਨੀ ਪੈਂਦਾ ਜੀ। ਬਾਈ ਜੀ ਤੁਹਾਡੀ ਆਵਾਜ਼ ਨੀ ਕਲੀਅਰ, ਮਾਨ ਸਾਹਿਬ ਤੁਹਾਡੀ ਆਵਾਜ਼ ਨੀ ਕਲੀਅਰ ਆ ਰਹੀ ਬਿਲਕੁਲ ਵੀ, ਆਵਾਜ਼ ਬੜੀ ਖੜਕ ਜੀ। ਹਾਂਜੀ ਨਹੀਂ ਪੂਰੀ ਨੀ ਆ ਰਹੀ ਜੀ, ਇਸ ਕਰਕੇ ਤੁਹਾਨੂੰ ਬੇਨਤੀ ਕੀਤੀ ਹੈ। ਦੂਸਰੇ ਪਾਸੇ ਇਹ ਆ ਵੀ ਜਿਹੜਾ ਵੀ ਇੱਕ ਬੰਦਾ ਜਿਹੜਾ ਆ 10 ਕਿੱਲੇ 60,000 ਤੇ 6 ਲੱਖ ਜਿਹੜਾ ਠੇਕਾ ਦੇ ਰਿਹਾ ਜੀ, ਉਹ ਉਹਨਾਂ ਬਿਹਤਰ ਇਹ ਨੀ ਵੀ ਆਪਣੇ 1 ਕਿੱਲਾ ਹੀ ਵਾਹ ਲਵੇ ਜੀ ਜੀ ਬਠਿੰਡਾ ਪੁਲਿਸ ਨੇ ਕੀ ਕੀਤਾ, ਆਪਾਂ ਸਾਰੀ ਇਸ ਖਬਰ ਨੂੰ ਲੈ ਕੇ ਚੱਲੀਏ, ਹਸਪਤਾਲ ਸੀਲ ਕੀਤਾ ਜਾਂ ਕੀ ਕੀਤਾ ਜੀ? ਦਾਨਿਆ ਸਾਹਿਬ, ਇਸ ਵਿਸ਼ੇ ਤੇ ਮੇਰੀ ਐਸ ਐਸ ਪੀ ਬਠਿੰਡਾ ਨਾਲ ਜਦੋਂ ਗੱਲ ਹੋਈ ਉਹ ਕਹਿੰਦੇ ਜੀ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨੀ ਵੀ ਹਰਿਆਣਾ ਪੁਲਿਸ ਨੇ ਬਠਿੰਡਾ ਕੋਈ ਰੇਡ ਕੀਤੀ ਹੈ। ਮੈਂ ਆਪਣੇ ਅਧਿਕਾਰੀਆਂ ਨੂੰ ਜਾਣਕਾਰੀ
ਬਠਿੰਡਾ ਦੇ ਸਿਵਲ ਸਰਜਨ ਨੂੰ ਪਹਿਲਾਂ ਇੱਕ ਪੱਤਰ ਲਿਖ ਚੁੱਕੇ ਸੀ ਵੀ ਤੁਹਾਡੇ ਏਰੀਏ ਦੇ ਵਿੱਚ ਅਜਿਹਾ ਕਾਰੋਬਾਰ ਹੋ ਰਿਹਾ, ਤੁਸੀਂ ਇਹਦੇ ਸੰਬੰਧੀ ਜਿਹੜੀ ਹੈਗੀ ਹੈ ਬਣਦੀ ਆਪਦੀ ਜਿਹੜੀ ਹੈ ਕਾਰਵਾਈ ਕਰੋ ਜੀ। ਪਰ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਸੰਬੰਧੀ ਹਾਲੇ ਤੱਕ ਕੋਈ ਵੀ ਸੂਚਨਾ ਜਾਂ ਕੋਈ ਕਾਰਵਾਈ ਸੰਬੰਧੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਵੀ ਬਠਿੰਡਾ ਜਿਹੜਾ ਹੈਗਾ ਡਾਕਟਰ ਦੇ ਹੱਕ ਚ ਬੋਲ ਰਹੇ ਸੀ ਤੁਸੀਂ ਧਰਨਾ ਚੱਕ ਲੋ, ਨਹੀਂ ਤਾਂ ਤੁਹਾਨੂੰ ਪੰਜ ਬੰਦਿਆਂ ਤੋਂ ਵੱਧ ਇਕੱਠੇ ਹੋਣ ਤੇ ਤੁਹਾਡੇ ਤੇ ਪਰਚਾ ਦੇ ਦਿਆਂਗੇ ਜੀ। ਬਿਲਕੁਲ, ਕਿਤੇ ਨਾ ਕਿਤੇ ਤੁਹਾਨੂੰ ਮੈਂ ਗੱਲ ਸਾਂਝੀ ਕਰਨੀ ਚਾਹਾਂਗਾ ਵੀ ਜਿਹੜੀ ਇਹ ਸਾਰਾ ਰੈਕਟ ਹੈ ਇਹ ਇੰਨਾ ਕੁ ਪਾਵਰਫੁਲ ਹੈ ਜੀ ਵੀ ਇਹਨਾਂ ਲੋਕਾਂ ਦੀ ਸਿਆਸਤ ਦੇ ਵੀ ਪਹੁੰਚ ਹੈ, ਸਿਵਲ ਪ੍ਰਸ਼ਾਸਨ ਚ ਵੀ ਪਹੁੰਚ ਹੈ, ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਇਹਨਾਂ ਦੀ ਪਹੁੰਚ ਹੈ ਜੀ। ਤਾਂ ਹੀ ਇਹਨਾਂ ਲੋਕਾਂ ਖਿਲਾਫ਼ ਕੋਈ ਸਖ਼ਤ ਕਾਰਵਾਈ ਜਾਂ ਸਖ਼ਤ ਐਕਸ਼ਨ ਨਹੀਂ ਹੁੰਦਾ। ਹਾਲਾਂਕਿ ਹੋ ਸਕਦਾ ਪੁਲਿਸ ਨੂੰ ਇਹਨਾਂ ਸਾਰੇ ਮਾਮਲਿਆਂ ਦੀ ਜਾਣਕਾਰੀ ਹੋਵੇ, ਪਰ ਕਿਤੇ ਨਾ ਕਿਤੇ ਸਿਆਸੀ ਦਬਾਅ, ਪ੍ਰਸ਼ਾਸਨਿਕ ਦਬਾਅ ਜਾਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦਾ ਦਬਾਅ ਕਾਰਨ ਉਹ ਕਾਰਵਾਈ ਨਹੀਂ ਕਰ ਰਹੇ। ਅਜਿਹਾ ਨਹੀਂ ਹੋ ਸਕਦਾ ਵੀ ਪੁਲਿਸ ਕੋਲ ਜਾਣਕਾਰੀ ਨਾ ਹੋਵੇ ਜੀ ਜੀ। ਹੁਣ ਕਈ ਚੀਜ਼ਾਂ ਸੋਚਣ ਵਾਲੀਆਂ ਨੇ ਵੀ ਇਹ ਲੋਕ ਅਜਿਹੀ ਕਾਰਵਾਈ ਕਿਉਂ ਕਰ ਰਹੇ ਨੇ। ਦੇਖੋ ਪੰਜਾਬ ਦੇ ਵਿੱਚ ਇਹ ਆਪਾਂ ਕਹਿ ਦਈਏ ਵੀ ਮੁੰਡਾ ਕੁੜੀ ਦੀ ਜਿਹੜੀ ਆਸਮੇ ਅਨੁਪਾਤ ਸੀ ਉਹ ਲਗਭਗ ਬਰਾਬਰ ਦੇ, ਹਰਿਆਣੇ ਚ ਹਜੇ ਵੀ ਵਿਗੜਿਆ ਹੋਇਆ, ਬਹੁਤ ਵਿਗੜਿਆ ਹੋਇਆ ਹਰਿਆਣੇ ਚ, ਹਲੇ ਵੀ ਵਿਗੜਿਆ ਹੋਇਆ ਕਿਤੇ ਨਾ ਕਿਤੇ, ਠੀਕ ਹੈ ਨਾ। ਉਹਦਾ ਕਾਰਨ ਹੈ ਅਜਿਹੇ ਡਾਕਟਰ। ਆਪਾਂ ਇੱਕ ਕਾਲ ਲੈ ਲਈਏ ਜੀ, ਫਿਰ ਆਪਾਂ ਅੱਗੇ ਚੱਲਦੇ ਹਾਂ। ਸਤਿ ਸ੍ਰੀ ਅਕਾਲ ਜੀ, 9164 ਤੇ ਆਉਂਦੇ ਰਹੋ ਤੁਸੀਂ। ਸਤਿ ਸ੍ਰੀ ਅਕਾਲ ਦਰੇਵਾਲੀ ਸਾਹਿਬ ਜੀ। ਬਾਜਵਾ ਸਾਹਿਬ ਸਤਿ ਸ੍ਰੀ ਅਕਾਲ ਜੀ। ਦਰੇਵਾਲ ਸਾਹਿਬ, ਇਸੇ ਗੱਲ ਜਿਹੜੀ ਡਾਕਟਰਾਂ ਦੀ ਚੱਲਦੀ ਪਈ ਹੈ, ਜੋ ਇਹਦੇ ਨਾਲ ਰਲਦੀ ਮਿਲਦੀ ਗੱਲ ਹੈ ਕਿ ਆਪਾਂ ਦੇਖੋ ਕਿ ਆਹ 2-2.5 ਮਹੀਨੇ ਦੇ ਦੌਰਾਨ ਜਿਹੜਾ ਲੋਕਡਾਊਨ ਹੋਇਆ ਰਿਹਾ, ਕਰਫਿਊ ਲੱਗਾ ਰਿਹਾ ਕਹਿ ਲਓ, ਇਹ ਸਮੇਂ ਦੇ ਦੌਰਾਨ 1-2% ਜਿਹੜੀਆਂ ਨੇ, ਜਿੰਨੀਆਂ ਕੁ ਮੇਰੀ ਨੌਲੇਜ ਨੇ, ਹੋਰ ਕਿਸੇ ਦੇ ਹੋਣ ਤੇ ਉਹ ਵੱਖਰੀ ਗੱਲ ਹੈ, 1-2% ਡਿਲੀਵਰੀਆਂ ਜਿਹੜੇ ਬੱਚੇ ਪੈਦਾ ਹੋਏ ਨੇ ਸਿਰਫ ਹੌਸਪੀਟਲਾਂ ਵਿੱਚ ਹੋਏ ਨੇ ਜਾ ਕੇ, ਬਾਕੀ ਘਰਾਂ 'ਚ ਹੀ ਹੋਏ ਨੇ, ਬਾਕੀ ਨਾਰਮਲ ਹੀ ਹੋ ਗਏ ਨੇ, ਨਾਰਮਲ ਹੋ ਗਏ। ਇਹ ਵੀ ਗੱਲ ਵੇਖਣ ਵਾਲੀ ਹੈ, ਕਾਰਨ ਵੇਖਣ ਵਾਲੀ ਗੱਲ ਹੈ ਤੇ ਇਹਦਾ ਤੱਤ ਕੱਢਣ ਵਾਲੀ ਇਹ ਗੱਲ ਹੈ, ਕਾਰਨ ਕੀ ਹੈ। ਜਿੱਦਾਂ ਦੱਸਿਆ ਨਾ ਵੀ ਇਹਦੇ ਵਿੱਚ ਇੱਕ ਗਰੋਹ ਰਲਿਆ, ਇੱਕ ਏਜੰਟ ਰਹੇ ਨੇ, ਚਾਹੇ ਉਹ ਬੀਬੀਆਂ ਨੇ ਜੀ, ਚਾਹੇ ਉਹ ਬੰਦੇ ਨੇ ਤੇ ਚਾਹੇ ਉਹ ਡਾਕਟਰ ਨੇ। ਡਾਕਟਰ ਸਾਰੇ ਮਾੜੇ ਨਹੀਂ, ਅਸੀਂ ਸਾਰਿਆਂ ਨੂੰ ਨਹੀਂ ਲੈਂਦੇ, ਕੁਛ ਲੋਕ ਜਿਹੜੇ ਐਸੇ ਜਿਹਨਾਂ ਦੀਆਂ ਆਹ ਹੁਣ ਕਫਾ ਕਹਾਣੀ ਜਿਹਨਾਂ ਦੀ ਚੱਲਣ ਡਈ ਤੇ ਪੁਲਿਸ ਛਾਪੇ ਮਾਰਨ ਡਈ, ਇਹੋ ਜਿਹੇ ਕਾਗਜ਼ਾਂ ਭੇਡਾਂ ਦੀ ਗੱਲ ਹੈ। ਉਹਦਾ ਕਾਰਨ ਕੀ ਵੀ ਇਹ ਬੱਚੇ ਹੁਣ ਨਾਰਮਲ ਕਿਵੇਂ ਪੈਦਾ ਹੋ ਗਏ ਕਿ ਜਦੋਂ ਮਾੜੀ ਜੀ ਕਿਸੇ ਨੂੰ ਹਰਕਤ ਹੁੰਦੀ, ਬੀਬੀ ਸਾਡੀ ਭੈਣ ਨੂੰ ਤੇ ਚੱਕ ਹਸਪਤਾਲ, ਉਹਦੀ ਢਿੱਡ ਪਾੜ ਦਿੰਦੇ ਵਿਚਾਰੀ ਦਾ, 50,000 30,000। ਉਹਦਾ ਕਾਰਨ ਕੀ ਸੀ? ਸਿਰਫ ਇਹੀ ਕਿ ਉਹ ਲੋਕਾਂ ਨੇ ਆਪਣੀ ਵਿੱਚ ਕਮਿਸ਼ਨ ਰੱਖੀ ਹੈ, ਮਾੜੀ ਜਿਹੀ ਹਰਕਤ ਹੋਈ ਫਲਾਣੇ ਹਸਪਤਾਲ ਲੈ ਜਾਓ ਜੀ, ਇਹਨੂੰ ਫਲਾਣੇ ਹਸਪਤਾਲ ਲੈ ਜਾਓ, ਉਹਨਾਂ ਲੋਕਾਂ ਨਾਲ ਰਲੇ ਨੇ। ਇਹ ਲੋਕਾਂ ਨੂੰ ਗੱਲ ਪਹਿਚਾਨਣੀ ਪਵੇਗੀ, ਸਮਝਣਾ ਪਵੇਗਾ ਹੁਣ ਕਿ ਐਡੀ ਜਲਦੀ ਇਹਨਾਂ ਦੇ ਮਗਰ ਲਾ ਕੇ ਕਿਤੇ ਪੈਸਾ ਨਾ ਜਾਰੀਏ ਤੇ ਇੱਕ ਧੱਕੇ ਨਾ ਖਾਇਆ ਕਰੀਏ। ਜੇ ਹੁਣ ਐਡੇ ਨਾਜ਼ੁਕ ਸਮੇਂ ਚ ਡਿਲੀਵਰੀਆਂ ਘਰ ਪੈਦਾ ਹੋ ਸਕਦੀਆਂ ਤੇ ਬਾਕੀ ਸਮੇਂ ਚ ਕਿਉਂ ਨਹੀਂ ਹੋ ਸਕਦੀਆਂ ਜੀ, ਇਹ ਗਰਾਊਂਡ ਨੂੰ ਪਛਾਣਨਾ ਪਵੇ। ਬਿਲਕੁਲ ਬਿਲਕੁਲ। ਵੈਸੇ ਮਨਦੀਪ ਬਹੁਤ ਤਕੜੀ ਗੱਲ ਕਹਿ ਗਏ ਬਾਜਵਾ ਸਾਹਿਬ ਕਿ ਹੁਣ ਵੀ ਤਾਂ ਬੱਚੇ ਪੈਦਾ ਹੋਏ ਨੇ, ਹੁਣ ਕਿੰਨੀਆਂ ਕੁ ਡਿਲੀਵਰੀਆਂ ਜਿਹੜੀਆਂ ਉਹ ਸਜੀਰੀਅਨ ਨਾਲ ਹੋਈਆਂ ਨੇ। ਨਹੀਂ ਬਿਲਕੁਲ ਜੀ, ਇਹਨਾਂ ਦੀ ਜਿਹੜੀ ਗੱਲ ਆ 100% ਸਹੀ ਹੈ। ਇਕੱਲੀ ਡਿਲੀਵਰੀ ਤੁਸੀਂ ਗੱਲ ਨਾ ਕਰੋ, ਹਾਰਟ ਅਟੈਕ ਦੀ ਮੈਂ ਤੁਹਾਡੇ ਨਾਲ ਗੱਲ ਜਿਹੜੀ ਸਾਂਝੀ ਕਰਨੀ ਚਾਹਾਂਗਾ। ਹਾਰਟ ਅਟੈਕ ਦੇ ਜਿਹੜੇ ਮਰੀਜ਼ ਨੇ ਜਾਂ ਸਟੰਟ ਪਾਉਣ ਦੀ ਜਿਹੜੀ ਪ੍ਰਕਿਰਿਆ ਡਾਕਟਰਾਂ ਦੀ, ਉਹ ਚ ਬੜਾ ਜਿਹੜਾ ਹੈਗਾ ਆਪਾਂ ਕਹਿ ਦਈਏ ਵੀ ਘੱਟ ਜਿਹੜਾ ਲੋਕ ਦੇਖੇ ਗਏ ਨੇ ਜਿਹਨਾਂ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆਈ ਹੈ ਜਾਂ ਸਟੰਟ ਪਾਏ ਗਏ ਨੇ। ਅੱਗੇ ਸੁਣਨ ਚ ਆਉਂਦਾ ਸੀ ਹਰ ਤੀਸਰੇ ਜਾਂ ਦੂਸਰੇ ਵਿਅਕਤੀ ਨੂੰ ਉਹਦੀ ਢਾ ਲੈਂਦੇ ਸੀਗੇ। ਬਿਲਕੁਲ, ਹਾਂ ਹਾਂ,
ਠੀਕ ਹੈ ਜੀ। ਹੁਣ ਇੱਕ ਨਵੀਂ ਗੱਲ ਤੁਹਾਨੂੰ ਮੈਂ ਦੱਸਿਆ, ਬਠਿੰਡੇ ਦਾ ਇੱਕ ਨਾਮੀ ਮਲਟੀ ਸਪੈਸ਼ਲਿਸਟ ਹਸਪਤਾਲ ਹੈ, ਸਾਡੇ ਕੋਲ ਪਿਛਲੀ ਗੱਲ ਸਾਹਮਣੇ ਆਈ ਜੀ ਵੀ ਉਹਨਾਂ ਕੋਲੇ ਇੱਕ ਡਾਕਟਰ ਹੈ, ਉਹਦੀ ਡਾਕਟਰ ਦੀ ਤੇ ਤਨਖਾਹ ਨਹੀਂ ਦਿੱਤੀ ਜਾ ਰਹੀ ਪਿਛਲੇ 2 ਮਹੀਨਿਆਂ ਤੋਂ। ਬਿਲਕੁਲ, ਉਹਨਾਂ ਨੇ ਇੱਕ ਆਪਣੇ ਮੀਡੀਆ ਨਾਲ ਸੰਬੰਧਿਤ ਮਿੱਤਰ ਨੂੰ ਕਿਹਾ ਵੀ ਮੇਰੀ ਯਾਰ ਆਹ ਪ੍ਰੋਬਲਮ ਆ ਰਹੀ ਹੈ, ਮੈਂ ਕੀ ਕਰਾਂ, ਜੇ ਮੈਂ ਬਗਾਵਤ ਕਰਦਾ ਤਾਂ ਮੈਨੂੰ ਨੌਕਰੀ ਤੋਂ ਹੱਥ ਆਉਣਾ ਪਏਗਾ, ਲੋਕਡਾਊਨ ਹੈ, ਲੋਕਡਾਊਨ ਹੈ, ਪਰ ਮੈਨੂੰ ਪਿਛਲੇ 2 ਮਹੀਨੇ ਹੋ ਗਏ ਮੈਨੂੰ ਜਿਹੜੇ ਮੈਨੇਜਮੈਂਟ ਆ ਉਹ ਤਨਖਾਹ ਨਹੀਂ ਮੇਰੀ ਹੈਗੀ। ਦੱਸੋ ਐਂਬੂਲੈਂਸ ਵਾਲੇ ਤੋਂ ਲੈ ਕੇ ਇਹਨਾਂ ਦਾ ਹਰੇਕ ਬੰਦੇ ਨਾਲ ਕਮਿਸ਼ਨ ਹੈ। ਹੁਣ ਉਹ ਬੰਦੇ ਨਹੀਂ ਨਾ ਫਿਰ ਤੁਹਾਨੂੰ ਪਤਾ ਟਿਕਣ ਦਿੰਦੇ, ਉਹ ਜਦੋਂ ਪਿੰਡਾਂ ਦੇ ਵਿੱਚ ਹੁਣ ਸਰਗਰਮ ਹੋ ਜਾਣਗੇ ਫਿਰ ਉਹਨਾਂ ਦਾ ਬ੍ਰੇਨ ਵਾਸ਼ ਕਰਨਾ, ਉਹਨਾਂ ਨੇ ਉਵੇਂ ਹੀ ਲਿਆਉਣਾ ਇੱਧਰ, ਕਿਉਂਕਿ ਹੁੰਦੀ ਗੈਸ ਆ, ਪੇਟ ਦੀ ਬਦਹਜ਼ਮੀ ਹੁੰਦੀ ਆ, ਉਹ ਕਹਿੰਦੇ ਵੀ ਹਾਂ ਦਿਲ ਦੀ ਧੜਕਣ ਚੱਲ ਤੈਨੂੰ ਹੁਣੇ ਲੈ ਕੇ ਚੱਲਦਾ ਫਲਾਨੇ ਡਾਕਟਰ ਕੋਲੇ, ਉਹ ਲੈ ਆਉਂਦੇ ਆ, ਉਹ ਪਾ ਲੈਂਦੇ, ਉਹਦਾ ਕਮਿਸ਼ਨ ਪੱਕਾ, ਤੁਹਾਡੇ ਵਾਲੀ ਗੱਲ ਘਰੇ ਡੈਰੀਆਂ ਲੱਗੀਆਂ ਉਹਦਾ ਘਰੇ ਪਹੁੰਚ ਜਾਂਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਸਾਹਿਬ ਹੋਰ ਸ਼ੇਅਰ ਕਰਨੀ ਚਾਹਾਂਗਾ ਵੀ ਸਰਕਾਰ ਦੀ ਇੱਕ ਯੋਜਨਾ ਹੈਗੀ ਆਯੁਸ਼ਮਾਨ ਕੇਂਦਰ ਦੀ ਯੋਜਨਾ, ਹਾਂ ਹਾਂ, ਜੇ ਉਸ ਅਧੀਨ ਤੁਸੀਂ ਸਟੰਟ ਪਵਾਉਣੇ ਹੋਗੇ ਜੀ, ਕੋਈ ਵੀ ਵਿਅਕਤੀ ਬੰਦਾ ਉਹ ਕਾਰਡ ਦੇ ਵਿੱਚੋਂ 70 ਤੋਂ 75 ਹਜ਼ਾਰ ਰੁਪਇਆ ਕੱਟਿਆ ਜਾਂਦਾ ਜੀ, 5 ਲੱਖ ਦਾ ਉਹ ਬੀਮਾ ਕੇਂਦਰ ਸਰਕਾਰ ਦੀ ਉਹ ਸਕੀਮ ਹੈ, ਠੀਕ ਹੈ ਜੀ। ਤੇ ਪਰ ਜੇ ਤੁਸੀਂ ਊ ਬਿਨਾਂ ਕਹਿ ਆਪਾਂ ਕਹਿ ਦਈਏ ਵੀ ਆਪਣੇ ਪੱਲਿਓਂ ਪੈਸੇ ਖਰਚਦੇ ਆ ਤਾਂ ਡਾਕਟਰ 1 ਲੱਖ ਤੋਂ 1.5 ਲੱਖ ਰੁਪਏ ਦੇ ਵਿਚਕਾਰ ਲੈਂਦੇ ਨੇ ਇੱਕ ਵਾਰ ਸਟੰਟ ਪਵਾਏ ਦਾ ਜੀ ਜੀ ਜੀ। ਦੱਸੋ ਉਹੀ ਸਟੰਟ ਹੈ, ਉਹੀ ਸਭ ਕੁਛ ਹੈ, ਉਹੀ ਸਭ ਕੁਛ ਹੋਣਾ ਹੈਗਾ, 3 ਦਿਨ ਪੇਸ਼ੈਂਟ ਨੇ ਐਡਮਿਟ ਵੀ ਰਹਿਣਾ, ਉਹਨੂੰ ਮੈਡੀਸਨ ਵੀ ਦੇਣੀ ਆ, ਸਭ ਕੁਛ ਕਰਨਾ। ਪਰ ਜਿਹੜਾ ਜ਼ਮੀਨ ਆਸਮਾਨ ਦਾ ਅੰਤਰ ਹੈ, ਉੱਧਰ ਸਰਕਾਰ ਨੇ ਇੱਕ ਰੇਟ ਤੈਅ ਕਰਤਾ ਵੀ ਇਸ ਚੀਜ਼ ਦਾ ਅਸੀਂ ਜਿਹੜਾ ਹੈਗਾ ਤੁਹਾਨੂੰ 70 ਤੋਂ 75 ਹਜ਼ਾਰ ਰੁਪਇਆ ਪੇ ਕਰਨਾ, ਇਸ ਤੋਂ ਅੱਗੇ ਅਸੀਂ ਤੁਹਾਨੂੰ ਦੇਣਾ ਹੈ, ਤੁਸੀਂ ਪੇਸ਼ੈਂਟ ਦਾ ਇਲਾਜ ਕਰਨਾ ਹੈ ਨਹੀਂ ਕਰਨਾ ਉਹ ਤੁਹਾਡੀ ਇੱਛਾ ਹੈ ਜੀ। ਪਰ ਜੇ ਪ੍ਰਾਈਵੇਟ ਵਿਅਕਤੀ ਜਾ ਕੇ ਇਲਾਜ ਕਰਾਉਂਦਾ ਤਾਂ ਉਹਨੂੰ 1 ਤੋਂ 1.5 ਲੱਖ ਰੁਪਇਆ ਜਿਹੜਾ ਹੈਗਾ ਉਹਨੂੰ ਪੇ ਕਰਨਾ ਪੈਂਦਾ, ਅੰਤਰ ਦੇਖੋ ਤੁਸੀਂ ਕਿੱਥੇ ਜਾ ਰਹੇ। ਬਿਲਕੁਲ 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 ਬਿਲਕੁਲ, ਠੀਕ ਹੈ ਨਾ ਜੀ। ਹੋਰ ਕੋਈ ਖਾਸ ਜੀ ਸਮਾਜ ਲਈ ਇਸ ਤੋਂ ਬਿਨਾਂ? ਇਸ ਤੋਂ ਖਾਸ ਇਹ ਹੈ ਜੀ ਵੀ ਜਿਹੜਾ ਕਿ ਮੌਕ ਡਰਿੱਲ ਕੀਤੀ ਗਈ ਹੈ ਖੇਤੀਬਾੜੀ ਵਿਭਾਗ ਵੱਲੋਂ ਜੀ, ਗਹਿਰੀ ਭਾਗੀ ਵਿਖੇ ਜਿਹੜਾ ਟਿੱਡੀ ਦਲ ਨੂੰ ਲੈ ਕੇ। ਅੱਛਾ ਜੀ। ਉਹਨਾਂ ਵੱਲੋਂ ਇਸ ਦੌਰਾਨ ਜਿਹੜਾ ਹੈਗਾ, ਕਿਉਂਕਿ ਇਹ ਬੈਲਟ ਦੇ ਵਿੱਚ ਜਿਹੜੀ ਆਪਾਂ ਕਹਿ ਦਈਏ ਵੀ ਹਰਿਆਣਾ ਦੇ ਨਾਲ ਲੱਗਣ ਵਾਲੀ ਬੈਲਟ ਦੇ ਵਿੱਚ ਜਿਹੜੇ ਕਿਸਾਨਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਸੀ, ਜਿਸ ਨੂੰ ਦੇਖ ਕੇ ਖੇਤੀਬਾੜੀ ਵਿਭਾਗ ਵੱਲੋਂ ਅੱਜ ਇੱਕ ਮੌਕ ਡਰਿੱਲ ਕਰਾਈ ਗਈ ਤੇ ਕਿਸਾਨਾਂ ਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਟ੍ਰੇਨਿੰਗ ਦਿੱਤੀ ਵੀ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਟਿੱਡੀ ਦਲ ਦੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਉਹਦੇ ਨਾਲ ਕਿਸ ਤਰ੍ਹਾਂ ਨਜਿੱਠਣਾ ਹੈ। ਤੇ ਇਸ ਦੌਰਾਨ ਜਿਹੜਾ ਹੈਗਾ ਸੈਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਆਪਣਾ ਹੈਗਾ ਸਪਰੇ ਪੰਪਾਂ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ ਉਹਦੇ ਬਾਰੇ ਜਿਹੜਾ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਜੀ। ਸੋ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ। ਸੋ ਇਹ ਸਨ ਅਮਨਦੀਪ ਗੋਸਲ ਜੀ ਸਾਡੇ ਨਾਲ ਬਠਿੰਡੇ ਤੋਂ। ਬਠਿੰਡੇ ਦਾ ਇੱਕ ਹਸਪਤਾਲ ਕੁਛ ਦਿਨ ਪਹਿਲਾਂ ਇਸੇ ਹਸਪਤਾਲ ਦੇ ਅੱਗੇ ਗਰੀਬ ਪਰਿਵਾਰ ਧਰਨਾ ਲਾਉਂਦਾ ਕਿ ਉਹਨਾਂ ਦੀ ਨਹੁੰ ਦਾ ਗਲਤ ਓਪਰੇਸ਼ਨ ਕਰ ਦਿੱਤਾ ਗਿਆ, ਨਾੜ ਵੱਢ ਦਿੱਤੀ ਗਈ। ਮੈਂ ਹੈਰਾਨ ਹਾਂ ਕਿ ਪੰਜਾਬ ਦੇ ਵਿੱਚ ਪਤਾ ਨਹੀਂ ਸਾਰੇ ਪਾਸੇ ਦੇਖੀਏ ਤਾਂ ਸਰਜਨ ਘੱਟ ਨੇ, ਓਪਰੇਸ਼ਨ ਜ਼ਿਆਦਾ ਨੇ। ਸੋ ਬੜੀਆਂ ਸਥਿਤੀਆਂ ਨੇ, ਪਰ ਗੱਲ ਕਰੇ ਕਿ ਕਾਨੂੰਨ ਇਹਨਾਂ ਦੇ ਹੱਕ 'ਚ ਹੈ। ਰੌਲਾ ਪਾਉਣੇ ਹੋ ਤੁਹਾਡੇ 'ਤੇ ਪੁੱਠਾ ਪਰਚਾ ਆਉਂਦਾ ਜੀ, ਹਸਪਤਾਲ ਆ ਕੇ ਰੌਲਾ ਪਾ ਲਿਆ, ਰਸੀਦ ਤੁਹਾਨੂੰ ਦਿੱਤੀ ਨਹੀਂ ਜਾਂਦੀ, ਪੂਰੇ ਪੈਸਿਆਂ ਦੀ ਰਸੀਦ ਨਹੀਂ ਦਿੱਤੀ ਜਾਂਦੀ, ਡਾਕਟਰ ਨੇ ਮੰਜੇ ਦਾ ਬਿਸਤਰੇ ਦਾ ਉੱਥੇ ਪੈਣ ਦਾ ਕੀ ਖਰਚਾ ਲੈਣਾ ਉਹ ਨਹੀਂ ਦਿੱਤਾ ਜਾਂਦਾ। ਜੇ ਕੋਈ ਬੰਦਾ ਹੈਗਾ ਤਾਂ ਉਹਨੂੰ ਚੱਕ ਕੇ ਆ ਵੈਂਟੀਲੇਟਰ ਜਿਹੜੇ ਹੈਗੇ ਉਹ 'ਤੇ ਪਾ ਦਿੰਦੇ ਆ, ਮਰੇ ਪਏ ਬੰਦਿਆਂ ਦੇ ਬਿੱਲ ਬਣੀ ਜਾਂਦੇ ਨੇ। ਡਾਕਟਰਾਂ ਨੂੰ ਇਹ ਕਿਹਾ ਜਾਂਦਾ ਜਿਹੜੇ ਵੱਡੇ ਹਸਪਤਾਲ ਨੇ ਉਹਨਾਂ 'ਚ ਇਹ ਕਿਹਾ ਜਾਂਦਾ ਜੇਕਰ ਭਾਅ ਤੁਸੀਂ ਤਨਖਾਹ ਲੈਣੀ ਹੈ ਤਾਂ ਇੰਨੇ ਓਪਰੇਸ਼ਨ ਤੁਸੀਂ ਕਰਨੇ ਆ, ਹਰ ਹਾਲਤ ਕਰਨੇ ਆ, ਦਾਖਲ ਕਰਨਾ। ਬੜੀਆਂ ਸਥਿਤੀਆਂ ਜਿਹੜੀਆਂ ਨੇ, ਇੱਕ ਲੁੱਟ ਬਣੀ ਹੋਈ ਆ, ਗਰੀਬਾਂ ਦੀ ਕੁਹਾੜੇ ਚੱਲ ਰਹੇ ਨੇ, ਸ਼ਾਇਦ ਆਰੇ ਤਾਂ ਖੜਕਾ ਕਰਦੇ ਨੇ ਤਾਂ ਖੜਕਾ ਵੀ ਨਹੀਂ ਕਰਦੇ। ਸੋ ਇਸ ਦੇ ਉੱਤੇ ਤੁਸੀਂ ਆਪਣੇ ਵਿਚਾਰ ਕੱਲ੍ਹ ਨੂੰ ਸਾਨੂੰ ਦੇ ਆਪਣੇ ਕੱਲ੍ਹ ਨੂੰ ਤਾਂ ਸੋਰੀ ਵੀ ਨਹੀਂ ਹੋ ਸਕਦਾ, ਸੋਮਵਾਰ ਨੂੰ ਆਪਾਂ ਖੁੱਲ੍ਹੀਆਂ ਗੱਲਾਂ ਕਰਾਂਗੇ। ਸੋ ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਸੀਗਾ ਸੁਖਪਾਲ ਸਿੰਘ ਬਰਾੜ ਹੋਰਾਂ ਨੇ, ਸੁਪਰ ਸਟਾਰ ਪਲੰਬਿੰਗ ਐਂਡ ਹੀਟਿੰਗ ਕੈਲਗਰੀ, 403-690-1235 ਅਤੇ ਤੇਜਿੰਦਰ ਸਿੰਘ ਤੂਰ ਹੋਰਾਂ ਨੇ ਬੇਕਰਸਫੀਲ ਤੋਂ। ਤੁਸੀਂ ਇਹਨਾਂ ਤੋਂ ਸੋਲਰ ਸਿਸਟਮ ਲਵਾ ਸਕਦੇ ਹੋ, ਫੋਨ ਨੰਬਰ ਹੈ 6617541722। ਅਤੇ ਇਸ ਦੇ ਨਾਲ ਹੀ ਵਿਨੀਪੈਗ ਤੋਂ ਬਾਈ ਸ਼ਮਸ਼ੇਰ ਸਿੰਘ ਹੋਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਰੇਡੀਓ ਪੰਜਾਬ ਟੂਡੇ ਲਈ ਸਹਿਯੋਗ ਪਾਇਆ। ਸੋ ਹੁਣ ਮੈਨੂੰ ਸਵਰਨ ਸਿੰਘ ਦਰਨੇ ਵਾਲੀਆਂ ਨੂੰ ਦਿਓ ਇਜਾਜ਼ਤ, ਮਿਲਾਂਗੇ ਜੀ ਸੋਮਵਾਰ ਨੂੰ, ਤਦ ਤੱਕ ਰੱਬ ਰੱਖਾ।